जी का खालसा वाहिगुरु जी की फतेह। दसां पातशाहियां दी आत्मक जोत शब्द स्वरूप सतगुरु श्री गुरु ग्रंथ साहिब जियां दी पावन हजूरी विच अत्यंत श्रद्धा सहित पिछले पहर के दीवाना विच आप जी जुड़ बैठे हो। सतसंग का सुभाग प्राप्त होया, समा सफला बनाइए। गुर इतिहास के पावन प्रसंगां दे विचों आप जी ने सरवण कीता सी। निमाणियां दे मान सतगुरु, निताणियां दे ताण गुरु। श्री गुरु अमरदास महाराज आनंदां दी पुरी गोइंदवाल साहिब दे विच वसदे ने। सहज सुभाअ हिंदुस्तान दा सुल्तान बादशाह अकबर दिल्ली तो लाहौर नूं जा रहा है। जद ब्यासा दरिया दे कंढे ते टिकाणा कीता, ऐलकार आखण लगे बादशाह सलामत। जो सामने नगर नजर आउंदा है, ये गुरु अमरदास पातशाह जी का वसाया हुआ है। जिन्ना सतगुरां दे बचनां नाल तुसीं चित्तौड़गढ़ दा किला फतेह कीता है। वजीरां दे बोलां नूं सुन के अकबर बादशाह ने सीस नवाया। एक ऐलकार भेजिया, गुरु घर जाके सतगुरां तो आज्ञा लेके आओ। वजीर ने आके सतगुरां दे दर तो आज्ञा मंगी। ये ते दर हर वक्त सब लई हाजिर है। वजीर ने आके आख्या, बादशाह सतगुरु दी गोइंदवाल साहिब जी ने, आओ दर्शन करन चलिए। दीन दुनिया के मालिक सतगुरु जी जानते ने अकबर बादशाह की श्रद्धा कैसी है। हुक्म कीता, गुरु घर तो लैके अद्धे रात तक टाट विछा दिओ, महंगियां चादर विछा दिओ, बादशाह उन्हां ते तुर के आवे। एक बहुत वड्डी कसवटी सी। सतगुरु वेखना चाहते ने बादशाह बादशाह बन के आउंदा जां नमाणा सिख बन के आउंदा। अकबर बादशाह अपने वल्लों कीमती भेटावां सौगातां सब कुछ लेके चलिया। मन विच बड़ी श्रद्धा ते बड़ी भावना, जिस गुरु दे वचनां द्वारा एडा वड्डा जंग जो पिछले कई सालों तो चलदा फतेह होया, ते सतगुरां दे दर्शन करके की प्राप्त होएगा। इन्हां सारे प्रकरणां नूं आप जी ने बड़े विस्तार सहित सरवण कीता। आओ कुछ समा मन बिरतियां नूं एकाग्र बनाइए। प्रेम दी पाओ सांझ, बख्शो आसीस, गज वज के आखो जी सतनाम श्री वाहिगुरु साहिब जी। सतनाम श्री दर्शन को आवत तर पाओ, चह पावड़े इस अगवाऊ। नमाणे
ਮਣਿਆਂ ਦੇ ਮਾਣ ਸਤਿਗੁਰੂ ਗੁਰੂ ਅਮਰਦਾਸ ਸਿੱਖਾਂ ਨੂੰ ਆਖਣ ਲੱਗੇ, ਭਾਈ ਅਕਬਰ ਬਾਦਸ਼ਾਹ ਸ਼ਰਧਾ ਸਹਿਤ ਆ ਰਿਹਾ ਹੈ, ਕੋਸ਼ਿਸ਼ ਕਰੋ ਕਿਤੇ ਸ਼ਰਧਾ ਥਿਰਕਦੀ ਹੈ, ਕਿਤੇ ਇਹ ਅਦਬ ਆਦਾਬ ਸਤਕਾਰ ਵੇਖ ਰਾਜੇ ਦੇ ਮਨ ਵਿੱਚ, ਬਾਦਸ਼ਾਹ ਦੇ ਮਨ ਵਿੱਚ ਕੋਈ ਖੁਰਾਫਾਤੀ ਖਿਆਲ ਆਉਂਦਾ। ਸਿੱਖ ਕਹਿੰਦੇ ਮਹਾਰਾਜ ਕੀ ਕਰਨਾ ਚਾਹੀਦਾ? ਗੁਰੂ ਸਾਹਿਬ ਕਹਿੰਦੇ ਪਾਂ ਵੱਡੇ ਵਿਛਾ ਦਿਓ। ਪਾਂਵ ਨਾਮ ਹੁੰਦਾ ਪੈਰਾਂ ਦਾ, ਪੈਰਾਂ ਨੂੰ ਢਕਣ ਵਾਲਾ ਤਾਰ ਮੈਲ। ਅੱਜ ਦੇ ਸਮੇਂ ਆਪਾਂ ਜਿਹਨੂੰ ਰੈੱਡ ਕਾਰਪਟ ਕਹਿ ਦਿੰਦੇ ਹਾਂ। ਗੁਰੂ ਕੇ ਸਿੱਖਾਂ ਦੇ ਮਹਿੰਗੇ ਤੋਂ ਮਹਿੰਗੇ ਵਸਤਰ, ਥਾਨਾਂ ਦੇ ਥਾਨ ਲੰਬੇ। ਗੁਰੂ ਦਰਬਾਰ ਤੋਂ ਲੈ ਕੇ ਜਿਸ ਰਾਹ ਤੋਂ ਅਕਬਰ ਬਾਦਸ਼ਾਹ ਨੇ ਆਉਣਾ ਸੀ ਉਸ ਰਾਹ ਤੇ ਵਿਛਾ ਕੇ। ਸੁਣਿਆ ਸੀ ਵੀ ਅਕਬਰ ਬਾਦਸ਼ਾਹ ਬੜਾ ਸਿਆਣਾ ਹੈ, 9 ਰਤਨ ਉਹਦੇ ਦਰਬਾਰ 'ਚ ਰਹਿੰਦੇ ਨੇ, ਬਾਦਸ਼ਾਹ ਬਹੁਤ ਵੱਡਾ ਵਿਦਵਾਨ ਹੈ, ਅਰਬੀ ਦਾ ਆਲਮ ਫਾਜ਼ਲ ਹੈ ਅਕਬਰ ਬਾਦਸ਼ਾਹ। ਵਿਦਿਆ ਪੜ੍ਹੀ, ਜੀਵਨ ਵਿੱਚ ਪ੍ਰੈਕਟੀਕਲਟੀ ਹੈ ਕਿ ਨਹੀਂ ਹੈ? ਕਿਤਾਬਾਂ ਪੜ੍ਹਿਆਂ ਤੋਂ ਗਿਆਨੀ ਥੋੜਾ ਬਣ ਜਾਂਦਾ ਹੈ। ਬੜੀ ਵਾਰ ਬੰਦਾ ਕਿਤਾਬਾਂ ਦੇ ਵਿੱਚੋਂ ਲੰਘ ਜਾਂਦਾ ਹੈ, ਡਿਗਰੀਆਂ ਦੁਨੀਆ ਕਰੀ ਫਿਰਦੀ, ਸਾਰੀ ਜ਼ਿੰਦਗੀ ਲੋਕਾਂ ਨੂੰ ਬੋਲਣ ਦਾ ਚੱਜ ਨਹੀਂ ਆਇਆ, ਬੈਠਣ ਦੀ ਅਕਲ ਨਹੀਂ ਆਈ, ਵਰਤਣ ਦਾ ਹਿਸਾਬ ਨਹੀਂ ਕਿਸੇ ਨਾਲ ਆਇਆ, ਇੱਜ਼ਤ ਕਿਵੇਂ ਕਰਨੀ, ਸਤਿਕਾਰ ਕਿਵੇਂ ਕਰਨਾ, ਆਪ ਤੋਂ ਛੋਟੇ ਨਾਲ ਕਿਵੇਂ ਬੋਲਣਾ ਤੇ ਵੱਡੇ ਨਾਲ ਕਿਵੇਂ ਪੇਸ਼ ਆਉਣਾ, ਇਹ ਤੇ ਸਾਡੀ ਪੜ੍ਹਾਈ ਨੇ ਸਾਨੂੰ ਸਿਖਾਇਆ। ਅਕਬਰ ਬਾਦਸ਼ਾਹ ਦੀ ਪਰਖ ਵਾਸਤੇ ਮੇਰੇ ਪਾਤਸ਼ਾਹ ਨੇ ਇਹ ਚੋਜ ਵਰਤਾਇਆ ਸੀ। ਕਹਿੰਦੇ ਦੂਰ ਦੂਰ ਤੱਕ ਪਾਂਵੜੇ ਵਿਛਾਏ ਗਏ, ਗਲੀਚੇ ਵਿਛਾਏ ਗਏ, ਉੱਤੇ ਫੁੱਲ ਸੁੱਟ ਦਿੱਤੇ। ਅਕਬਰ ਬਾਦਸ਼ਾਹ ਨੇ ਇਹ ਸਭ ਕੁਝ ਵੇਖ ਲਿਆ। ਵੇਖ ਕੇ ਉਹਨੇ ਆਪਣੇ ਆਪ ਨੂੰ ਦੱਸਿਆ, ਮਨਾ ਤੂੰ ਦੁਨੀਆ ਦਾ ਬਾਦਸ਼ਾਹ ਹੋ ਸਕਦਾ ਹੈ, ਧਰਮ ਦਾ ਨਹੀਂ ਆਖੋ ਸਕਦਾ, ਧਰਮ ਦਾ ਬਾਦਸ਼ਾਹ ਨਹੀਂ ਹੋ ਸਕਦਾ। ਤੂੰ ਲੋਕਾਂ ਤੇ ਰਾਜ ਕਰ ਸਕਦਾ ਹੈ, ਤਿੰਨੇ ਲੋਕਾਂ ਤੇ ਨਹੀਂ ਕਰ ਸਕਦਾ। ਤਿੰਨੇ ਲੋਕਾਂ ਦੇ ਕਰਤਾ ਨੇ ਗੁਰੂ ਅਮਰਦਾਸ ਮਹਾਰਾਜ। ਗੁਰੂ ਨਾਨਕ ਸਾਹਿਬ ਦਾ ਘਰ ਆਪ ਸ੍ਰਿਸ਼ਟੀ ਦਾ ਮਾਲਕ ਦਾ ਘਰ ਹੈ। ਬਾਦਸ਼ਾਹ ਤੇ ਆਉਂਦੇ ਜਾਂਦੇ ਰਹਿੰਦੇ, ਅੱਜ ਕੋਈ ਹੈ, ਕੱਲ ਕੋਈ ਹੋਰ ਹੈ, ਪਰਸੋਂ ਕੋਈ ਹੋਰ ਹੋਏਗਾ। ਅਕਬਰ ਬਾਦਸ਼ਾਹ ਦੇ ਮਨ ਦੇ ਵਿੱਚ ਸਤਿਗੁਰਾਂ ਦੇ ਦਰਸ਼ਨਾਂ ਦੇ ਪ੍ਰਤੀ ਇਮਤਿਹਾਨ ਮੁਹੱਬਤ ਪੈਦਾ ਹੋ ਗਈ। ਸਤਿਕਾਰ ਵੇਖ, ਸਤਿਕਾਰ ਹੋਰ ਵੱਧ ਗਿਆ। ਇਮ ਕਹਿ ਆਇਸ ਲੈ ਉਤਲਾਇਵ, ਰੁਚਿਰ ਪਟੰਬਰ ਬਹੁ ਮੰਗਵਾਇਵ। ਬਾਦਸ਼ਾਹ ਦੀ ਸਿਕਿਉਰਿਟੀ ਨੇ ਜਾ ਕੇ ਬਾਦਸ਼ਾਹ ਨੂੰ ਦੱਸਿਆ ਵੀ ਜੋ ਬਸਤਰ ਰਸਤੇ 'ਚ ਵਿਛਾਏ ਨੇ ਬਹੁਤ ਕੀਮਤੀ ਨੇ, ਇਹ ਤੁਹਾਡੇ ਖਜ਼ਾਨੇ 'ਚ ਐਸੇ ਕੱਪੜੇ ਹੁੰਦੇ ਨੇ ਜੋ ਗੁਰੂ ਪਾਤਸ਼ਾਹ ਨੇ ਤੁਹਾਡੇ ਆਉਣ ਲਈ ਵਿਛਵਾਤੇ। ਹੁਣ ਸਤਿਕਾਰ ਵੇਖ, ਉਹ ਸਤਿਕਾਰ ਕਰਦਾ। ਦੋ ਤਰ੍ਹਾਂ ਦੇ ਮਨੁੱਖ ਦੁਨੀਆ ਤੇ ਹੁੰਦੇ, ਇੱਕ ਲੋਕ ਜਿਨ੍ਹਾਂ ਨੂੰ ਝੁਕ ਕੇ ਤੁਸੀਂ ਇੱਜ਼ਤ ਦਿਓਗੇ, ਉਹ ਬਦਲੇ 'ਚ ਤੁਹਾਨੂੰ ਇੱਜ਼ਤ ਦੇਣਗੇ। ਇੱਕ ਉਹ ਮਨੁੱਖ ਤੁਸੀਂ ਉਹਨਾਂ ਨੂੰ ਇੱਜ਼ਤ ਦਿਓ ਤੇ ਤੁਹਾਨੂੰ ਵਿਖਾਉਣਗੇ ਵੀ ਅਸੀਂ ਇੱਜ਼ਤ ਦੇ ਲਾਇਕ ਨਹੀਂ ਹਾਂ, ਸਤਿਕਾਰ ਨਹੀਂ ਬਚਦੀ ਉਹਨਾਂ ਨੂੰ। ਵੇਖੋ ਕਿਸੇ ਦਾ ਸਤਿਕਾਰ ਕਰਕੇ ਉਹਨਾਂ ਨੂੰ ਲੱਗਦਾ ਸ਼ਾਇਦ ਇਹਨੂੰ ਕੋਈ ਮਤਲਬ ਹੋਣਾ, ਇਹ ਸਾਡੇ ਤੋਂ ਡਰਦਾ ਹੋਏਗਾ, ਇਹਨੂੰ ਕੋਈ ਜ਼ਰੂਰਤ ਹੋਏਗੀ, ਪਰ ਅਸਲ ਵਿੱਚ ਵੱਡਾ ਇਨਸਾਨ ਉਹ ਹੁੰਦਾ ਹੈ ਕਿਸੇ ਦਾ ਸਤਿਕਾਰ ਵੇਖ ਖੁਦ ਬਦਲੇ ਵਿੱਚ ਸਤਿਕਾਰ ਦੇਵੇ। ਅਕਬਰ ਬਾਦਸ਼ਾਹ ਨੇ ਬੇਅੰਤ ਭੇਟਾਵਾਂ ਮਹਿੰਗੀਆਂ ਤੋਂ ਮਹਿੰਗੀਆਂ ਸਤਿਗੁਰਾਂ ਵਾਸਤੇ ਲਈਆਂ। ਆਪਣੇ ਜਿੰਨੇ ਵੀ ਨਾਲ ਵਜ਼ੀਰ ਸਨ ਉਹਨਾਂ ਨੂੰ ਆਖਿਆ, ਮੈਨੂੰ ਕੋਈ ਖਤਰਾ ਨਹੀਂ, ਕਿਸੇ ਨੇ ਮੇਰੇ ਨਾਲ ਹੋ ਕੇ ਨਹੀਂ ਚੱਲਣਾ, ਨੀਵੇਂ ਹੋ ਕੇ ਚੱਲਣਾ ਹੈ, ਕਿਸੇ ਨੇ ਹਥਿਆਰ ਲੈ ਕੇ ਗੁਰੂ ਦਰਬਾਰ ਨਹੀਂ ਜਾਣਾ। ਚੱਲਿਓ ਸਿਵਰ ਤੇ ਅਕਬਰ ਸ਼ਾਹੂ, ਅਸਵਾਰੀ ਤਜ ਆਦਿਕ ਬਾਹੂ। ਅਕਬਰ ਬਾਦਸ਼ਾਹ ਨੇ ਸਭ ਤੋਂ ਪਹਿਲਾਂ ਆਪਣੀ ਸ਼ਾਹੀ ਅਸਵਾਰੀ ਘੋੜਾ ਛੱਡਿਆ। ਕਦੇ ਹਾਥੀ ਕਦੇ ਘੋੜਾ, ਕਦੇ ਵੀ ਨਹੀਂ ਹੁੰਦਾ ਬਾਦਸ਼ਾਹ ਤੁਰ ਕੇ ਜਾਵੇ, ਉਹ ਆਪਣੀਆਂ ਸ਼ਾਹੀ ਸਵਾਰੀਆਂ ਤੇ ਹੁੰਦੇ। ਬਾਦਸ਼ਾਹ ਨੇ ਸਭ ਤੋਂ ਪਹਿਲਾਂ ਆਪਣੀ ਸਵਾਰੀ ਰੋਕੀ ਹੈ। ਉਹ ਕਹਿੰਦੇ ਜੀ ਇੱਥੋਂ ਗੋਇੰਦਵਾਲ ਸਾਹਿਬ ਘੱਟੋ ਘੱਟ 3-4 ਮੀਲ ਹੈ। ਕਹਿੰਦਾ ਕੋਈ ਗੱਲ ਨਹੀਂ,
ਐਡੀ ਦੂਰੋਂ ਜਿਸ ਰੱਬ ਦੇ ਘਰ ਚੱਲ ਕੇ ਆਇਆ, ਇੱਥੋਂ ਵੀ ਪੈਦਲ ਜਾਵਾਂਗਾ। ਕੁਛ ਲੈਣ ਚੱਲਿਆ, ਉੱਥੇ ਗਵਾਉਣ ਨਹੀਂ ਚੱਲਿਆ। ਕਹਿੰਦੇ ਅਕਬਰ ਨੇ ਜਦੋਂ ਆਪਣੀ ਸਵਾਰੀ ਛੱਡੀ, ਆਪਣੇ ਵਜ਼ੀਰਾਂ ਨੂੰ, ਸਿਪਾਹੀਆਂ ਨੂੰ, ਨਾਲ ਜਿਹੜੇ ਜਰਨੈਲ ਸੀ ਉਹਨਾਂ ਨੂੰ ਸਮਝਾਇਆ, ਸਿਰ ਕੱਜ ਕੇ ਰੱਖਣੇ ਨੇ, ਅਦਬ ਸਹਿਤ ਝੁਕਣਾ ਹੈ ਤੇ ਮਨ ਵਿੱਚ ਪ੍ਰੇਮ ਰੱਖਣਾ, ਕਿਸੇ ਨੇ ਸ਼ੰਕਾ ਨਹੀਂ ਕਰਨਾ। ਇਹ ਬਾਦਸ਼ਾਹ ਹੈ ਤੇ ਮੰਨਣ ਕਿਉਂ ਨਾ ਜੀ, ਹਿੰਦੁਸਤਾਨ ਦਾ ਰਾਜਾ ਹੈ ਮਾਲਕ, ਜੋ ਕਹੇਗਾ ਉਹੀ ਹੋਏਗਾ। ਜਦ ਚੱਲੇ ਇੱਕ ਰਾਹ 'ਚ ਬਾਦਸ਼ਾਹ ਖੜ ਗਿਆ, ਉਹਨੇ ਵੇਖਿਆ ਵੀ ਮੇਰੀ ਆਓ ਭਗਤ ਕੀਤੀ ਜਾ ਰਹੀ ਹੈ। ਸਤਿਗੁਰਾਂ ਦੇ ਦਰ ਦੇ ਸਿੱਖ ਮੇਰੇ ਸਾਹਮਣੇ ਹੱਥ ਜੋੜ ਕੇ ਖੜੇ। ਹੱਥ ਜੋੜ ਕੇ ਮਤਲਬ ਇਹ ਨਹੀਂ ਵੀ ਉਹ ਡਰ ਗਏ, ਸਤਿਕਾਰ ਹੁੰਦਾ ਹੈ, ਰਿਸਪੈਕਟ ਹੁੰਦੀ ਹੈ। ਇਹ ਸੋਚਣ ਵਾਲੇ ਦੀ ਅਕਲ ਹੁੰਦੀ, ਉਹਨੇ ਕਿਹੜੇ ਹਿਸਾਬ ਨਾਲ ਸੋਚਣਾ ਹੈ। ਦੀਨ ਦੁਨੀਆ ਦੇ ਮਾਲਕ ਦਾ ਦਰ ਦੂਰੋਂ ਵੇਖਿਆ। ਕਹਿੰਦੇ ਅਕਬਰ ਨੇ ਦੂਰੋਂ ਨਮਸਕਾਰ ਕੀਤੀ। ਜਦੋਂ ਚੱਲ ਕੇ ਨੇੜੇ ਆਇਆ, ਵੇਖਿਆ ਮੈਟ ਵਿਛੇ ਹੋਏ ਆ, ਗਲੀਚੇ ਵਿਛੇ ਨੇ, ਜਿਹੜੇ ਪਹਿਲਾਂ ਕਦੇ ਵਰਤੇ ਹੀ ਨਹੀਂ, ਪਹਿਲੀ ਵਾਰ ਵਿਛਾਏ ਹਨ। ਤਹ ਤੇ ਕਰੇ ਪਾਵੜੇ ਪਾਵਨ, ਮਿਰਦੁਲ ਪਤੰਬਰ ਹਿਤ ਸੁਖ ਪਾਵਨ। ਤੇ ਬਾਦਸ਼ਾਹ ਨੂੰ ਵਜ਼ੀਰ ਆਖਣ ਲੱਗੇ, ਰਾਜਨ ਤੁਸੀਂ ਉੱਪਰ ਦੀ ਆਓ। ਕਹਿੰਦਾ ਨਹੀਂ, ਸਭ ਤੋਂ ਪਹਿਲਾਂ ਅਕਬਰ ਬਾਦਸ਼ਾਹ ਨੇ ਕੀਮਤੀ ਜੋੜਾ ਪੈਰਾਂ 'ਚੋਂ ਲਾਇਆ। ਅਜੇ ਗੋਇੰਦਵਾਲ ਸਾਹਿਬ ਸਤਿਗੁਰਾਂ ਦਾ ਦਰਬਾਰ ਬਹੁਤ ਦੂਰ ਹੈ। ਆਪਣੇ ਪੈਰਾਂ ਵਿੱਚੋਂ ਜੋੜਾ ਲਾਇਆ, ਦੋਨੇ ਹੱਥ ਧੋਤੇ ਆ ਤੇ ਵਿਛਾਏ ਹੋਏ ਮੈਟ ਅਕਬਰ ਬਾਦਸ਼ਾਹ ਇਕੱਠੇ ਕਰਨ ਲੱਗ ਪਿਆ। ਸਤਿਨਾਮ। ਹਜ਼ਾਰਾਂ ਫੋਰਸਾਂ ਜਿਹਦੇ ਨਾਲ ਨੇ, ਸੈਂਕੜੇ ਰਾਜੇ ਜਿਹਦੇ ਅੱਗੇ ਪਿੱਛੇ ਤੁਰੇ ਫਿਰਦੇ ਨੇ, ਜੋ ਸਿਰ ਤੋਂ ਲੈ ਕੇ ਪੈਰਾਂ ਤੱਕ ਸੋਨੇ ਨਾਲ ਮੜਿਆ ਹੋਇਆ ਹੈ, ਤੇ ਉਹ ਬੰਦਾ ਵੇਖੋ ਡਾਊਨ ਟੂ ਅਰਥ। ਜਿਹੜੇ ਅੱਜ ਸਾਡੇ ਚ ਕਿਸੇ ਨੇ 22 ਕੈਰਟ ਦੀ ਮੁੰਦਰੀ ਦੀ ਪਾਈ ਹੋਵੇ ਨਾ, 30-40 ਹਜ਼ਾਰ ਦੀ, ਅੱਧਾ ਤੇ ਕੰਮ ਹੀ ਹੁੰਦਾ ਵਿੱਚ। ਉਹ ਮੈਂ ਕਹਿੰਦਾ 10 ਬੰਦਿਆਂ 'ਚ ਬੈਠਾ ਮਿਡਲ ਫਿੰਗਰ ਕਰ ਕਰਕੇ ਗੱਲਾਂ ਕਰਦਾ ਵੀ ਵੇਖੋ ਮੈਂ ਸੋਨਾ ਪਾਇਆ ਹੋਇਆ। ਤੇ ਜੇ ਕਿਸੇ ਨੇ ਕੰਨਾਂ 'ਚ ਕਿਸੇ ਭੈਣ ਨੇ ਪਾਏ, ਉਹਨੇ ਚੁੰਨੀ ਏਦਾਂ ਕਰਕੇ ਕਰ ਲੈਣੀ ਵੀ ਦਿਸਣੇ ਚਾਹੀਦੇ ਆ। ਹੱਥ ਵਿੱਚ ਕਿਸੇ ਨੇ ਗਜਰਾ ਪਾਇਆ, ਉਹਨੇ ਬਾਹਾਂ ਚੜਾ ਕੇ ਰੱਖਣੀਆਂ ਨੇ ਵੀ ਪਤਾ ਲੱਗੇ ਮੈਂ ਸੋਨੇ ਦਾ ਕੜਾ। ਇੱਕ ਬਾਦਸ਼ਾਹ ਸਿਰ ਤੋਂ ਪੈਰਾਂ ਤੱਕ ਸੋਨੇ ਨਾਲ ਮੜਿਆ ਹੋਇਆ, ਉਹਨੇ ਸਿਰਫ ਉੱਪਰ ਇੱਕ ਲੰਮੀ ਚੋਲਾ ਟਾਈਪ ਪੁਸ਼ਾਕ ਪਾਈ ਆ ਵੀ ਮੇਰਾ ਕੀਮਤੀ ਸਾਜੋ ਸਮਾਨ, ਕੀਮਤੀ ਗਹਿਣੇ, ਕਿਸੇ ਨੂੰ ਪ੍ਰਭਾਵਿਤ ਕਰਨਾ। ਸ਼ੁਭ ਮਤ ਸ਼ਾਹੋ ਬਿਲੋਕਨ ਕਰਿਓ, ਊਪਰ ਪਾਵਨਾ ਤਿਸਕੇ ਧਰਿਓ। ਕਿੰਨੀ ਉੱਚੀ ਸੁੱਚੀ ਸੋਚ ਉਸ ਬਾਦਸ਼ਾਹ ਦੀ ਹੋਣੀ, ਜਿਹਨੇ ਗੁਰੂ ਘਰ ਦੇ ਵਿਛਾਏ ਹੋਏ ਮੈਟਾਂ ਤੇ ਆਪਣਾ ਪੈਰ ਨਹੀਂ ਰੱਖਿਆ। ਪਹਿਲਾਂ ਤੇ ਜੋੜਾ ਲਾ ਲਿਆ, ਕਹਿ ਵੀ ਸਕਦਾ ਸੀ, ਹੁਕਮ ਕਰ ਸਕਦਾ ਸੀ ਇਹਨਾਂ ਨੂੰ ਇਕੱਠੇ ਕਰੋ ਭਾਈ, ਅਦਬ ਸਹਿਤ। ਨਹੀਂ, ਉਹਨੇ ਕਿਸੇ ਨੂੰ ਨਹੀਂ ਆਖਿਆ। ਕਹਿੰਦੇ ਝੁਕ ਕੇ ਆਪ ਫੋਲਡ ਕਰਨ ਲੱਗ ਪਏ ਵਿਛਾਏ ਹੋਏ। ਅਕਬਰ ਬਾਦਸ਼ਾਹ ਦੀ ਇਹ ਨਿਮਰਤਾ ਵੇਖ ਉਹਦੇ ਵਜ਼ੀਰ ਨਾਲ ਲੱਗੇ। ਬੜਿਆਂ ਨੇ ਕਿਹਾ ਬਾਦਸ਼ਾਹ ਤੁਹਾਡੇ ਸਤਿਕਾਰ ਸਹਿਤ ਵਿਛਾਏ ਨਹੀਂ। ਉਹ ਕਹਿੰਦਾ ਨਹੀਂ, ਮੈਂ ਗੁਰੂ ਨਾਨਕ ਦੇ ਘਰ ਦਾ ਅਹਿਸਾਨ ਆਪਣੇ ਸਿਰ ਤੇ ਰੱਖ, ਲੇਖਾ ਦਊਂ ਕਿੱਥੇ। ਆਖੋ ਸਤਿਨਾਮ। ਇਸ ਘਰ ਵਿੱਚ ਤੇ ਦੁਨੀਆ ਨਿਭ ਕੇ ਆਵੇ ਤੇ ਬੜਾ ਕੁਝ ਲੈ ਜਾਂਦੀ ਹੈ। ਦੀਨ ਦੁਨੀਆ ਦਾ ਮਾਲਕ ਕਹਾਉਣ ਵਾਲਾ ਕਹਿੰਦੇ ਜੀ ਉਹ ਮੈਟ ਇਕੱਠੇ ਕਰਦਾ ਗੋਇੰਦਵਾਲ ਸਾਹਿਬ ਆ ਗਿਆ। ਪਰ ਵੇਖੋ ਉਹਨੇ ਆਪਣਾ ਪੈਰ ਨਹੀਂ ਰੱਖਿਆ। ਤੇ ਅਸੀਂ ਲੋਕ ਇੱਕੋ ਆ, ਮਾਫ ਕਰਿਓ ਜੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹੇਠਾਂ ਜਿਹੜੀ ਚਾਦਰ ਵਿਛਾਈ ਹੁੰਦੀ, ਅਸੀਂ ਤੇ ਉੱਤੇ ਜਰਾਬਾਂ ਪਾ ਕੇ ਵੀ ਪਹੁੰਚ ਜਾਂਦੇ ਹਾਂ। ਸਤਿਨਾਮ। ਕਿਸੇ ਨੂੰ ਕਹਿ ਕੇ ਵੇਖੋ ਵੀ ਆ ਜਰਾਬ ਪਾ ਕੇ ਗੁਰਦੁਆਰੇ ਦੇ ਅੰਦਰ ਆ ਗਏ, ਤੇ ਕਾਮਨ ਸੈਂਸ ਹੋਣੀ ਚਾਹੀਦੀ ਹੈ ਵੀ ਮੂਰਖਾ, ਜਿਹੜੀ ਜਰਾਬ ਤੇਰੇ ਸ਼ੂ ਨਾਲ, ਤੇਰੇ ਬੂਟ ਨਾਲ ਲੱਗੀ ਹੋਈ ਹੈ, ਪੈਰ ਤੇ ਤੂੰ ਧੋ ਕੇ ਅੰਦਰ ਆ ਜਾਏਗਾ, ਚੰਗੀ ਗੱਲ ਆ। ਉਹ ਚੰਗੇ ਲੋਕ ਜਿਹੜੇ ਪੈਰ ਧੋ ਕੇ ਗੁਰੂ ਘਰ ਆਉਂਦੇ ਆ। ਤੇ ਹੁਣ ਜਿਹਨੇ ਜਰਾਬ ਪਾਈ ਹੈ, ਤੁਸੀਂ ਆਪ ਦੱਸੋ ਵੀ ਜਰਾਬ ਨਹੀਂ ਲੱਗੀ ਬੂਟ ਨਾਲ, ਨਹੀਂ ਖਹੀ ਉਹਦੇ ਨਾਲ। ਉਹ ਜਰਾਬਾਂ ਪਾ ਕੇ ਬੰਦਾ ਗੁਰੂ ਘਰ ਵਿੱਚ ਆਉਂਦਾ। ਜਿਹੋ ਜੀ ਜਰਾਬ ਪਾ ਕੇ ਆ ਗਏ, ਜਿਹੋ ਜੀ ਜੁੱਤੀ ਪਾ ਕੇ ਆ ਗਏ, ਗੱਲ ਇੱਕੋ ਹੀ ਆ। ਸਤਿਨਾਮ। ਫਰਕ ਨਹੀਂ ਹੈ। ਜਰਾਬ ਜੁੱਤੀ ਦਾ ਦੂਜਾ ਰੂਪ ਹੈ। ਜੇ ਸਾਡੇ ਪਰਿਵਾਰ ਚੋਂ ਕੋਈ ਗਲਤੀ ਕਰਦਾ, ਕੋਈ ਬੱਚਾ ਪਾ ਕੇ ਆਉਂਦਾ, ਉਹਨੂੰ ਇੰਨੇ ਅਦਬ ਸਹਿਤ ਆਖੋ, ਉਹਨੂੰ ਇਹ ਵਿਜ਼ਨ ਸਮਝਾਓ ਵੀ ਭਾਈ ਇਹ ਗਲਤ ਹੈ, ਇਹ ਗਲਤ ਹੈ। ਇੱਕ ਤੇ ਸਾਨੂੰ ਸਮਝਾਉਣਾ ਨਹੀਂ ਆਉਂਦਾ,
ਤੇ ਇੱਕ ਜਿਹੜਾ ਜਰਾਬਾਂ ਪਾਈ ਫਿਰਦਾ ਉਹ ਕਹਿੰਦਾ ਮੈਂ ਕੱਲ ਤੋਂ ਗੁਰਦੁਆਰੇ ਨਹੀਂ ਆਉਣਾ। ਖੱਟਣ ਆਏ ਆ ਕਿ ਗਵਾਉਣ ਆਏ ਆ? ਸਿੱਖ ਲਈਏ ਅਕਬਰ ਬਾਦਸ਼ਾਹ। ਉਹ ਜੋੜਾ ਪਾ ਕੇ ਚੜ ਸਕਦਾ ਸੀ ਕਿਉਂਕਿ ਉਹਦੇ ਵਾਸਤੇ ਹੀ ਵਿਛਾਏ ਨੇ, ਪਰ ਉਹਨੇ ਅਹਿਮੀਅਤ ਜਾਣੀ ਵੀ ਜੇ ਕੋਈ ਸਾਡਾ ਸਤਿਕਾਰ ਕਰੇ ਸਿਰ ਤੇ ਨਹੀਂ ਚੜ ਜਾਈਦਾ। ਆਖੋ ਸਤਿਨਾਮ। ਜੇ ਤੁਹਾਨੂੰ ਕੋਈ ਰਿਸਪੈਕਟ ਦਵੇ ਨਾ ਐਵੇਂ ਨਹੀਂ ਸਮਝ ਲਈਦਾ ਹੁੰਦਾ, ਇੱਜ਼ਤ ਦੇਈਦੀ ਹੈ। ਤੇ ਉਹਨੇ ਇੱਜ਼ਤ ਦਿੱਤੀ। ਅਕਬਰ ਬਾਦਸ਼ਾਹ ਨੇ ਨੰਗੇ ਪੈਰ ਚੱਲ ਕੇ ਆਪਣੇ ਹੱਥਾਂ ਦੇ ਨਾਲ ਗਲੀਚੇ ਇਕੱਠੇ ਕੀਤੇ ਨੇ। ਨਿਜ ਕਰਤੇ ਉਠਾਏ ਨਿਰਵਾਰੇ, ਗਮਨਿਓ ਪਗਨ ਨਮਰਤਾ ਧਾਰੇ। ਬੜੀ ਨਿਮਰਤਾ ਦੇ ਨਾਲ ਹੌਲੀ ਹੌਲੀ ਚਹਿਲ ਕਦਮੀ ਕਰਦਾ ਬਾਦਸ਼ਾਹ। ਨੰਗੇ ਪੈਰ ਆਇਆ, ਪੈਰਾਂ ਨੂੰ ਮਿੱਟੀ ਲੱਗੀ, ਧੂੜ ਲੱਗੀ, ਕਾਰਾ ਲੱਗਾ, ਪਰ ਇੱਕ ਵੀ ਪੈਰ ਉਹਨੇ ਗੁਰੂ ਘਰ ਦੇ ਗਲੀਚਿਆਂ ਤੇ ਨਹੀਂ ਰੱਖਿਆ। ਆਮ ਸੰਗਤ ਵਾਂਗ ਨੀਵਾਂ ਹੋ ਕੇ ਆਇਆ। ਲੱਖਾਂ ਲੋਕ ਵੇਖਣ ਆਏ ਨੇ ਵੀ ਅਕਬਰ ਆਇਆ ਹੋਇਆ, ਬਾਦਸ਼ਾਹ ਹੈ, ਪਰ ਲੱਗਦਾ ਨਹੀਂ ਸੀ ਕਿਉਂਕਿ ਅਕਬਰ ਬਾਦਸ਼ਾਹ ਦਾ ਕੱਦ ਬਹੁਤ ਛੋਟਾ ਸੀ। ਬੜਾ ਨਿਮਾਣਾ ਜਿਹਾ ਬੰਦਾ ਸੀ, ਨਿਮਰਤਾ ਵਾਲਾ, ਸਭ ਨੂੰ ਪਿਆਰ ਇੱਜ਼ਤ ਤੇ ਸਤਿਕਾਰ ਦਿੰਦਾ ਸੀ। ਇਹੋ ਜਿਹਾ ਤੇ ਇਹਦੀ ਕੁੱਲ ਚ ਜੰਮੇ ਹੀ ਕੋਈ ਨਹੀਂ, ਕੋਈ ਨਹੀਂ ਜੰਮਿਆ। ਇੱਕ ਸੀ ਬਹਾਦਰ ਸ਼ਾਹ, ਗੁਰੂ ਕਲਗੀਧਰ ਜੀ ਦਾ ਸਿੱਖ ਬਣਿਆ, ਗੁਰੂ ਸਾਹਿਬ ਦੇ ਬਚਨਾਂ ਦੁਆਰਾ ਹੀ ਹੋਇਆ। ਉਹ ਫੇਰ ਵੀ ਕਿਤੇ ਨਾ ਕਿਤੇ ਵਾਧਾ ਘਾਟਾ ਕਰ ਜਾਂਦਾ ਸੀ, ਕਿਉਂਕਿ ਦੇਖੋ ਜਦੋਂ ਬੰਦਾ ਕਿਸੇ ਦੇਸ਼ ਦਾ ਮਾਲਕ ਹੋਵੇ ਬੁੱਧੀ ਤੇ ਭ੍ਰਿਸ਼ਟ ਹੋਣੀ ਹੈ। ਇੱਥੇ ਤੇ ਜੀ ਤੁਹਾਨੂੰ 4 ਰਿਸ਼ਤੇਦਾਰ ਬੁਲਾਉਣ ਲੱਗ ਜਾਣ, ਤੁਸੀਂ ਆਪੇ ਤੋਂ ਬਾਹਰ ਹੋ ਜਾਣਾ, ਮੇਰੇ ਬਿਨਾਂ ਤੇ ਕੋਈ ਕੰਮ ਹੀ ਨਹੀਂ ਹੁੰਦਾ। ਤੇ ਜਿਸ ਬੰਦੇ ਦੇ ਵਸ ਵਿੱਚ ਸਾਰਾ ਮੁਲਕ ਹੋਵੇ, ਸੋਚੋ ਉਹਦਾ ਹੰਕਾਰ ਕਿੱਡਾ ਹੋਊਗਾ, ਉਹਦੀ ਪਹੁੰਚ ਕਿੱਡੀ ਹੋਊਗੀ। ਪਰ ਅੱਜ ਉਸ ਅਕਬਰ ਨੇ ਦੁਨੀਆ ਨੂੰ ਵਿਖਾਇਆ ਵੀ ਨੀਵੇਂ ਹੋ ਕੇ ਹੀ ਸਭ ਕੁਝ ਪ੍ਰਾਪਤ ਹੁੰਦਾ ਏ। ਸ੍ਰੀ ਗੁਰ ਕੇ ਸਮੀਪ ਚਲ ਆਇਵ, ਅੰਗ ਵਿਭੂਖਨ ਸੰਗ ਸੁਹਾਇਵ। ਅਕਬਰ ਬਾਦਸ਼ਾਹ ਨੂੰ ਇਸ ਗੱਲ ਦਾ ਨਹੀਂ ਸੀ ਪਤਾ ਵੀ ਇਸ ਘਰ ਦੇ ਵਿੱਚ ਪਹਿਲੇ ਪੰਗਤ ਪਾਛੇ ਸੰਗਤ ਦਾ ਕਨਸੈਪਟ ਨਹੀਂ ਸੀ ਪਤਾ। ਤੇ ਕਿਸੇ ਨੇ ਹਿਮਾਕਤ ਵੀ ਨਾ ਕੀਤੀ ਵੀ ਬਾਦਸ਼ਾਹ ਆ ਭੱਜ ਕੇ ਦੱਸ ਦਈਏ, ਕਿਉਂਕਿ ਸਿੱਖਾਂ ਨੂੰ ਤੇ ਗੁਰੂ ਸਾਹਿਬ ਨੇ ਸੇਵਾ 'ਚ ਹੀ ਲਾਤਾ। ਖੇਡ ਸੀ ਮਹਾਰਾਜ ਦੀ। ਅਕਬਰ ਬਾਦਸ਼ਾਹ ਚੱਲਦਾ ਚੱਲਦਾ ਸਿੱਧਾ ਦਰਬਾਰ ਕੋਲ ਆਇਆ ਜੀ। ਸਾਹਮਣੇ ਵੇਖਿਆ ਗੁਰੂ ਸਾਹਿਬ ਦਾ ਤਖਤ ਲੱਗਾ। ਐਵੇਂ ਨਹੀਂ, ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਦੇ ਜਿਸ ਦਰ ਤੇ ਦੀਨ ਦੁਨੀਆ ਦੇ ਵੱਡੇ ਵੱਡੇ ਬਾਦਸ਼ਾਹ ਨੱਕ ਰਗੜਦੇ ਨੇ, ਉਹ ਘਰ ਉਹ ਦਰ ਪਾਤਸ਼ਾਹਾਂ ਦੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਦਾ ਆਖੋ ਸਤਿਨਾਮ। ਸਭ ਤੋਂ ਵੱਡਾ ਦਰ ਹੈ। ਉਸ ਦਰ ਵਰਗਾ ਕੋਈ, ਉਸ ਘਰ ਵਰਗਾ ਕੋਈ ਨਹੀਂ। ਗੁਰੂ ਅਮਰਦਾਸ ਮਹਾਰਾਜ ਤਖਤ ਤੇ ਬੈਠੇ, ਸੰਗਤਾਂ ਉਸੇ ਤਰ੍ਹਾਂ ਬੈਠੀਆਂ। ਕਿਸੇ ਸਿੱਖ ਨੂੰ ਨਹੀਂ ਠਾਇਆ, ਕਿਸੇ ਸੰਗਤ ਨੂੰ ਨਹੀਂ ਠਾਇਆ ਵੀ ਭਾਈ ਬਾਦਸ਼ਾਹ ਦੁਨੀਆ ਦਾ ਆਇਆ, ਖਾਲੀ ਕਰੋ ਦਰਬਾਰ। ਨਹੀਂ, ਅੱਜ ਦੇ ਸਮੇਂ ਕੋਈ ਮਸੰਦ ਆਇਆ ਹੋਵੇ ਨਾ ਮਾੜੀ ਬਿਰਤੀ ਵਾਲਾ, ਤੇ ਸਾਡੇ ਵਾਲੇ ਅੱਗੇ ਭੱਜੇ ਫਿਰਦੇ ਹੁੰਦੇ, ਕਹਿੰਦੇ ਸੰਗਤ ਨੂੰ ਬਾਹਰ ਕਰ ਦਿਓ, ਸੰਗਤ ਰੋਕ ਦਿਓ, ਪਹਿਲਾਂ ਇਹਨਾਂ ਨੂੰ ਅੰਦਰ ਵਾੜੋ। ਉਹ ਭਾਵੇਂ ਸਿਰ ਤੇ ਟੋਪੀ ਪਾਏ ਫਿਰਦੇ ਹੋਣ, ਸਾਨੂੰ ਕੋਈ ਮਰਿਆਦਾ ਦਾ ਖਤਰਾ ਨਹੀਂ ਹੁੰਦਾ। ਸਾਨੂੰ ਇਹ ਹੁੰਦਾ ਸਾਡੀ ਫੋਟੋ ਆ ਜਾਊਗੀ, ਨਾਲ 4 ਪੈਸੇ ਦੇ ਕੇ ਜਾਊਗਾ। ਬਿਰਤੀ ਤੇ ਇੱਥੇ ਖੜੀ ਹੈ ਨਾ ਬੰਦੇ ਦੀ। ਪਰ ਵੇਖੋ ਦੀਨ ਦੁਨੀਆ ਦਾ ਮਾਲਕ ਕਹਾਉਣ ਵਾਲਾ ਅਕਬਰ ਬਾਦਸ਼ਾਹ ਕਹਿੰਦੇ ਜਦ ਦਹਲੀਜ਼ ਤੇ ਆਇਆ, ਆਪਣਾ ਸਿਰ ਉਸ ਦਹਲੀਜ਼ ਤੇ ਰੱਖਿਆ। ਭਾਵ ਹਿੰਦੁਸਤਾਨ ਗੁਰੂ ਅਮਰਦਾਸ ਜੀ ਦੇ ਚਰਨਾਂ ਤੇ ਦਰਵਾਜ਼ੇ ਤੇ ਮੱਥਾ ਟੇਕ ਰਿਹਾ। ਉਹਨੇ ਨਮਸਕਾਰ ਕੀਤੀ, ਹੱਥ ਜੋੜ ਕੇ ਸੰਗਤਾਂ ਵੱਲ ਵੇਖਿਆ, ਬੜੇ ਸਤਿਕਾਰ ਸੇ। ਕੋਈ ਕਾਲੀ ਨਹੀਂ, ਕੋਈ ਬਾਦਸ਼ਾਹ ਬਣ ਕੇ ਨਹੀਂ ਆਇਆ, ਕੋਈ ਰੌਲਾ ਨਹੀਂ। ਅੱਜ ਦੇ ਸਮੇਂ ਕੋਈ ਟੁੱਟਿਆ ਦਾ ਲੀਡਰ ਆਇਆ ਹੋਵੇ, ਉਹਦੇ ਗਨਮੈਨ ਹੀ ਨਹੀਂ ਰਾਹ ਦਿੰਦੇ, ਧੱਕੇ ਮਾਰਦੇ ਫਿਰਨਗੇ, ਤੇ ਨਾਲ ਜਿਹੜੇ ਚਮਚੇ ਉਹ ਇੱਧਰ ਹੋ ਜਾਓ ਜੀ, ਉੱਧਰ ਹੋ ਜਾਓ। ਮੈਂ ਕਿਹਾ ਕਰੇਨ ਲਗਾਉਣੀ ਹੈ। ਇਹਨਾਂ ਲੋਕਾਂ ਦੀ ਫਿਰਦਾ ਵੋਟਾਂ ਮੰਗਦਾ। ਹੁਣ ਵੇਖੋ ਤੁਹਾਡੇ ਸਾਹਮਣੇ ਹੱਥ ਜੋੜੀ ਫਿਰਨਗੇ, ਪੈਰੀ ਹੱਥ ਲਾਉਂਦੇ ਫਿਰਨਗੇ, ਫੁੱਫੜ ਜੀ ਕਹਿੰਦੇ ਫਿਰਨਗੇ। ਤੇ ਜਦ ਲੰਘ ਗਈਆਂ ਵੋਟਾਂ ਤੇ ਫਿਰ ਕੌਣ ਕਿਹਨੂੰ ਮਿਲਦਾ, ਕੌਣ ਜਾਣਦਾ। ਦੁਨੀਆ ਮਤਲਬ ਦੀ ਹੈ। ਅਕਬਰ ਬਾਦਸ਼ਾਹ ਨੇ ਕਿਸੇ ਦੇ ਵੋਟ ਤਾਂ ਨਹੀਂ ਸੀ ਲੈਣੀ, ਉਹ ਤੇ ਕੁਝ ਵੀ ਕਰ ਸਕਦਾ ਸੀ। ਬੜੇ ਅਦਬ ਸਹਿਤ ਉਹਨੇ ਦੂਰੋਂ ਸਤਿਗੁਰਾਂ ਨੂੰ ਵੇਖਿਆ, ਦਹਲੀਜ਼ ਤੇ ਮੱਥਾ ਟੇਕਿਆ, ਇੱਕ ਇੱਕ ਕਦਮ ਬੜੀ ਨਿਮਰਤਾ ਦੇ ਨਾਲ ਚੱਲ ਕੇ ਅੰਦਰ ਆਇਆ ਏ। ਜਾਤ ਰੂਪ ਕੇ ਜਰਤੀ ਕਰੇ,
ਜ਼ਾਹਰ ਜੋਤ ਜਵਾਹਰ ਜਰੇ। ਜਦੋਂ ਸਤਿਗੁਰਾਂ ਨੂੰ ਦੂਰ ਤੋਂ ਤੱਕਿਆ, ਕਹਿੰਦੇ ਅੱਖਾਂ 'ਚ ਚਮਕ ਆ ਗਈ ਵੇਖ ਕੇ। ਗੁਰੂ ਅਮਰਦਾਸ ਮਹਾਰਾਜ ਦਾ ਚਿਹਰਾ ਵੇਖ, ਸਤਿਗੁਰਾਂ ਦਾ ਪ੍ਰਤਾਪ ਵੇਖ, ਕਹਿੰਦੇ ਬਾਦਸ਼ਾਹ ਅਕਬਰ ਦਾ ਦਿਲ ਤੇ ਹਿਰਦਾ ਖਿੜ ਗਿਆ, ਸਕੂਨ ਮਿਲਿਆ। ਸਕੂਨ ਐਡਾ ਵੱਡਾ ਸੀ ਵੀ ਸਭ ਕੁਝ ਭੁੱਲ ਗਿਆ। ਵੇਖੋ ਜੀ, ਬੰਦਾ ਦੁਖੀ ਕੌਣ ਹੈ? ਸਭ ਤੋਂ ਵੱਧ ਦੁਖੀ ਉਹ ਹੈ ਜਿਹਦੇ ਕੋਲ ਕਿਸੇ ਦੇਸ਼ ਦਾ ਰਾਜ ਹੈ। ਸਭ ਤੋਂ ਸੁਖੀ ਕੌਣ ਹੈ? ਜਿਹਨੂੰ ਕੋਈ ਨਾ ਪੁੱਛੇ। ਆਖੋ ਸਤਿਨਾਮ। ਜਿਹੜੀ ਸਾਡੇ ਲੋਕਾਂ ਦੀ ਜ਼ਿੰਦਗੀ ਹੈ, ਸਾਡੀ ਤੇ ਆਨੰਦਤ ਜ਼ਿੰਦਗੀ ਹੈ। ਆਨੰਦ ਲੈਣ ਤੇ ਆਪਾਂ ਇਹ ਹੋਏ ਆ ਦੁਨੀਆ ਤੇ। ਜੇ ਕਿਸੇ ਲੀਡਰ ਵੱਲ ਵੇਖੀਏ, ਕਿਸੇ ਵੱਡੇ ਸਾਧ ਵੱਲ ਵੇਖੀਏ, ਉਹਨਾਂ ਦੀ ਕੋਈ ਜ਼ਿੰਦਗੀ ਥੋੜੀ ਹੈ। ਉਹ ਤੇ ਕਿਤੇ ਵਾਸ਼ਰੂਮ ਵੀ ਜਾਣਗੇ ਤਾਂ ਵੀ ਪਹਿਲਾਂ ਚੈੱਕ ਹੋਣਾ, 4 ਬੰਦਿਆਂ ਜਾ ਕੇ ਵੇਖਣਾ ਵੀ ਕੋਈ ਹੈ ਤਾਂ ਨਹੀਂ। ਕਾਹਦੀ ਜ਼ਿੰਦਗੀ ਹੈ? ਉਹ ਨਾ ਤੁਹਾਡੇ ਵਾਂਗੂ ਮੰਡੀ ਜਾ ਸਕਦਾ। ਵੇਖਿਆ ਕਦੇ ਕੋਈ ਪ੍ਰਧਾਨ ਮੰਤਰੀ ਮੰਡੀ 'ਚ ਘੁੰਮਦਾ? ਤੇ ਤੁਹਾਡੀ ਜ਼ਿੰਦਗੀ ਕਿੰਨੀ ਵਧੀਆ। ਜਿੱਥੇ ਮਰਜ਼ੀ ਜਾਓ, ਜਿਹੜੇ ਮਰਜ਼ੀ ਸਤਸੰਗ ਤੇ ਬਹਿ ਜਾਓ, ਜਿੱਥੇ ਮਰਜ਼ੀ ਘੁੰਮੇ ਆਓ, ਜਿੱਥੇ ਮਰਜ਼ੀ ਪਾਰਕ ਖੜ ਜਾਓ। ਮੈਂ ਕਹਿੰਦਾ ਮੰਨ ਕੇ ਚਲੋ, ਜੇ ਤੁਸੀਂ ਲੀਡਰ ਬਣੇ ਹੁੰਦੇ, ਤੁਹਾਨੂੰ ਲੱਗਦਾ ਨਾ ਵੀ ਲੀਡਰਾਂ ਦੀ ਜ਼ਿੰਦਗੀ ਸੁਖੀ ਹੁੰਦੀ? ਨਰਕ ਜ਼ਿੰਦਗੀ ਹੈ। ਜੇ ਤੁਸੀਂ ਕਿਸੇ ਪਾਰਕ ਵੀ ਜਾਣਾ ਹੁੰਦਾ ਤੇ ਪਹਿਲਾਂ 2 ਘੰਟੇ ਪਹਿਲਾਂ ਪਰਮਿਸ਼ਨ ਲੈਣੀ ਪੈਣੀ ਵੀ ਜਾਂ ਪਤਾ ਕਰੋ ਉਸ ਪਾਰਕ 'ਚ ਕੋਈ ਖਤਰਾ ਤਾਂ ਨਹੀਂ ਹੈ। ਕੀ ਫਾਇਦਾ ਉਹਦੀ ਜ਼ਿੰਦਗੀ ਦਾ? ਤੁਹਾਡਾ ਜੀ ਕਰਦਾ ਚਾਬੀ ਲਾਈ ਗੱਡੀ ਤੇ ਜਿੱਥੇ ਮਰਜ਼ੀ ਜਾਓ, ਜਿੱਥੇ ਮਰਜ਼ੀ ਮੱਥਾ ਟੇਕ ਆਓ, ਜਦੋਂ ਮਰਜ਼ੀ ਉੱਠ ਜਾਓ, ਕੋਈ ਸਭਾ ਨਹੀਂ ਲੱਗਣੀ, ਕਿਸੇ ਨੂੰ ਮਿਲਣਾ ਨਹੀਂ, ਕੋਈ ਲੈਣ ਦੇਣ ਨਹੀਂ, ਜਦੋਂ ਮਰਜ਼ੀ ਨਾਮ ਜਪੋ, ਜਦੋਂ ਮਰਜ਼ੀ ਜਾਗੋ ਸਿਮਰਨ ਕਰੋ। ਕਿੰਨਾ ਵੱਡਾ ਆਨੰਦ ਹੈ ਜ਼ਿੰਦਗੀ ਦਾ। ਜੱਡੇ ਜੱਡੇ ਬੰਦਿਆਂ ਦੇ ਕੰਮ ਕਾਜ ਹੋਣਗੇ, ਮਨੁੱਖ ਉਨਾ ਵੱਧ ਦੁਖੀ ਹੋਏਗਾ। ਅਕਬਰ ਬਾਦਸ਼ਾਹ ਬਹੁਤ ਦੁਖੀ ਸੀ। ਦੁਖੀ ਕਿਉਂ ਹੈ? ਇੱਕ ਪਾਸੇ ਰਾਜਪੂਤ ਰਾਜਿਆਂ ਦੇ ਵਿਰੁੱਧ ਜੰਗ ਛੇੜੇ ਹੈ, ਉਧਰ ਦੱਖਣ ਦੇ ਲੋਕਾਂ ਨੇ ਇਹਨਾਂ ਦੇ ਵਿਰੁੱਧ ਲੜਾਈ ਸ਼ੁਰੂ ਕੀਤੀ ਹੋਈ ਹੈ। ਹੁਣ ਜਿਸ ਬਾਦਸ਼ਾਹ ਦੀ ਕੁਰਸੀ ਨੂੰ ਚਾਰੇ ਪਾਸੇ ਤੋਂ ਖਤਰਾ ਹੋਵੇ, ਵਿੱਚ ਬਗਾਵਤਾਂ ਉੱਠਣ, ਉਹ ਸੁਖੀ ਹੈ? ਕਦੇ ਵੀ ਨਹੀਂ ਹੁੰਦਾ ਸੁਖੀ। ਜੱਗ ਦੇ ਪਦਾਰਥ ਸੁਖੀ ਨਹੀਂ ਕਰ ਸਕਦੇ। ਕਹਿੰਦੇ ਜਦ ਗੁਰੂ ਸਾਹਿਬ ਨੂੰ ਵੇਖਿਆ, ਅਕਬਰ ਬਾਦਸ਼ਾਹ ਨੂੰ ਇਹ ਲੱਗਿਆ ਵੀ ਇਹੋ ਜਿਹਾ ਸੁੱਖ ਤੇ ਮੈਂ ਕਦੇ ਵੇਖਿਆ ਹੀ ਨਹੀਂ। ਆਖੋ ਸਤਿਨਾਮ। ਇੰਨਾ ਸਕੂਨ ਅੰਦਰੋਂ ਪ੍ਰਾਪਤ ਹੋਇਆ ਏ। ਚਮਕਹਿ ਹੀਰਾ ਅਰਗਨ ਮੋਤੀ, ਬਹੁ ਮੋਲੇ ਸ਼ੋਭਾ ਬੜ ਹੋਤੀ। ਲੋਕਾਂ ਨੇ ਵੇਖਿਆ ਬਾਦਸ਼ਾਹ ਦੇ ਸਿਰ ਤੇ ਕਲਗੀ ਲੱਗੀ, ਸੋਹਣੇ ਹੀਰੇ ਮੋਤੀ ਉਹਦੀ ਪੁਸ਼ਾਕ ਤੇ ਚਮਕਦੇ ਨੇ। ਤੇ ਜਦੋਂ ਬਾਦਸ਼ਾਹ ਨੇ ਸਾਹਮਣੇ ਗੁਰੂ ਸਾਹਿਬ ਨੂੰ ਵੇਖਿਆ, ਬਿਲਕੁਲ ਸਫੇਦ ਵਸਤਰ ਖੱਦਰ ਦੇ ਪਾਏ। ਚਮਕ ਦਮਕ ਨੂੰ ਕੋਈ ਬਹੁਤਾ ਨਹੀਂ ਵੇਖਦਾ ਹੁੰਦਾ। ਸਾਦਗੀ ਵਾਲਾ ਬੰਦਾ ਹੀ ਐਵਰਗ੍ਰੀਨ ਹੁੰਦਾ ਹੈ ਦੁਨਿਆਵੀ ਪੱਧਰ ਤੇ। ਤੁਸੀਂ ਕਿਸੇ ਵਿਆਹ ਤੇ ਚਲੇ ਜਾਓ, ਆ ਜਿਹੜੇ ਉੱਤੇ ਭੂਤ ਪ੍ਰੇਤ ਚੜੇਲ ਬਣੇ ਫਿਰਦੇ ਹੁੰਦੇ ਵਿਆਹਾਂ ਦੇ, ਵੇਖੇ ਮੂੰਹ ਛਲਾ ਛਲਾ ਕੇ ਕਿੱਦਾਂ ਲੋਕਾਂ ਦੇ ਹਾਲ ਹੋਏ ਹੁੰਦੇ। ਉਹਨਾਂ ਨੂੰ ਕੋਈ ਨਹੀਂ ਦੇਖਦਾ। ਲੋਕ ਕਿਹਨੂੰ ਵੇਖਣਗੇ? ਉਹ ਕੋਈ ਸੱਦਾ ਸਾਦਾ ਜਾਂ ਜ਼ਿਮੀਦਾਰ ਚਾਦਰਾ ਜਲਾਈ ਬੈਠਾ ਹੋਵੇ, ਮੋਢੇ ਤੇ ਰੱਖਿਆ ਹੋਵੇ ਪਰਨਾ, ਹਰੇਕ ਬੰਦਾ ਵੇਖਦਾ, ਕਹਿੰਦੇ ਕਿੰਨਾ ਵੱਲੋਂ ਹੈ, ਕਿਉਂਕਿ ਸਾਦਗੀ ਹੈ, ਸਿੰਪਲਿਸਿਟੀ ਹੈ, ਸਭ ਟਟੌਰ ਹੈ, ਸਾਰੇ ਵੇਖਦੇ ਆ, ਸਾਰੇ ਨਜ਼ਰ ਮਾਰਦੇ ਆ ਵੀ ਬੰਦਾ ਕੌਣ ਹੈ। ਕੁੜਤਾ ਪਜਾਮਾ ਪਾਇਆ, ਸਿੱਧਾ ਸਾਦਾ ਜਾਇਆ, ਇਹਨੂੰ ਫਰਕ ਹੀ ਕੋਈ ਨਹੀਂ, ਆਪਣਾ ਜਿਹਾ ਲੱਗਦਾ ਸਾਰਾ ਕੁਝ। ਤੇ ਇੱਕ ਸਾਡੇ ਵਰਗੇ ਵਿਚਾਰੇ, ਉਹਨੂੰ ਫੋਟੋ ਵਾਲਾ ਕਹਿੰਦਾ ਹੱਸ ਕੇ ਵਿਖਾ, ਉਹਨੂੰ ਪਤਾ ਵੀ ਜੇ ਮੈਂ ਹੱਸਿਆ ਜਿਹੜਾ ਫਾਊਂਡੇਸ਼ਨ ਜਾਂ ਲੱਗਿਆ ਤੇ ਤੇਰਾ ਪੈ ਜਾਣਾ, ਜਿਵੇਂ ਨਾ ਝੋਨੇ ਨੂੰ ਪਾਣੀ ਸੁੱਕਿਆ ਹੁੰਦਾ ਨਾ, ਏਦਾਂ ਦਾ ਮੂੰਹ ਹੋ ਜਾਣਾ। ਉਹ ਵਿਚਾਰੇ ਮੂੰਹ ਖਿੱਚੀ ਕੇ ਫਿਰੀ ਜਾਂਦੇ, ਨਾ ਕੁਝ ਖਾਂਦੇ ਨਾ ਕੁਝ ਪੀਂਦੇ, ਆਕੜੇ ਤੇ ਬੈਠੇ ਹੁੰਦੇ ਆ। ਇਹ ਸਾਡੀਆਂ ਹਾਲਤਾਂ ਨੇ। ਸਾਨੂੰ ਲੱਗਦਾ ਸੀ ਸੋਹਣੇ ਬਣੇ, ਪੱਲੇ ਕੱਖ ਨਹੀਂ ਸਾਡੇ, ਕੱਖ ਨਹੀਂ ਪੱਲੇ ਕਿਸੇ ਦੇ। ਹਰੇਕ ਬੰਦਾ ਚਮਕ ਦਮਕ ਵਿੱਚ ਤੁਰਿਆ ਫਿਰਦਾ, ਜਿਹੜਾ ਸੁੱਖ ਆਨੰਦ ਤੇ ਸਾਦਗੀ ਚ ਕਿਤੇ ਨਹੀਂ। ਅਕਬਰ ਬਾਦਸ਼ਾਹ ਨੇ ਜਦੋਂ ਆਪਣੀ ਪੁਸ਼ਾਕ ਵੱਲ ਵੇਖਿਆ ਤੇ ਗੁਰੂ ਸਾਹਿਬ ਵੱਲ ਵੇਖਿਆ ਨਾ, ਅੱਖ ਭਰ ਆਈ। ਉਹ ਸੱਚੇ ਪਾਤਸ਼ਾਹ, ਸਾਦਗੀ ਦੇ ਵਸਤਰਾਂ ਵਿੱਚ ਵੀ ਤੂੰ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ। ਆਖੋ ਸਤਿਨਾਮ। ਵੱਡੇ ਵੱਡੇ ਬਾਦਸ਼ਾਹ ਤੈਨੂੰ ਸਜਦਾ ਕਰਦੇ ਨੇ। ਸੁੰਦਰ ਸੂਖਮ ਬਸਤਰ ਸੁਹਾਵਤ, ਹੋਤ ਸਤਿਆ ਮਾਨ ਚਲ ਆਵਤ। ਦਰਬਾਰ ਵਿੱਚ ਆ ਕੇ ਨਾ ਬਾਦਸ਼ਾਹ ਬੜੀ ਦੇਰ ਤੱਕ ਹੱਥ ਜੋੜ ਕੇ ਖੜਾ ਸਤਿਗੁਰਾਂ ਨੂੰ ਨਿਹਾਰੀ ਜਾਂਦਾ ਹੈ। ਖੜਾ ਰੱਜ ਰੱਜ ਵੇਖਦਾ ਹੈ। ਖੱਦਰ ਦਾ ਕੁੜਤਾ ਗੁਰੂ ਸਾਹਿਬ ਨੇ ਪਾਇਆ, ਬਿਲਕੁਲ ਸਫੇਦ, ਚਿੱਟਾ ਦਾੜਾ ਹੈ, ਤੇ ਸਤਿਗੁਰਾਂ ਵੱਲ ਵੇਖ ਵੇਖ ਸਕੂਨ ਮਿਲਦਾ, ਸਕੂਨ।
ਭੜਕੀਲੇ ਕੱਪੜੇ ਪਾਉਣ ਵਾਲੇ ਅੱਜ ਵੀ ਰੋਂਦੇ, ਕੱਲ ਵੀ ਰੋਂਦੇ। ਸਾਧੂਆਂ ਨੇ ਚਿੱਟੇ ਵਸਤਰ ਕਿਉਂ ਪਾਏ ਹੁੰਦੇ? ਕਿਉਂਕਿ ਜਿਹੜਾ ਇਹ ਚਿੱਟਾ ਕੱਪੜਾ ਨਾ, ਸੱਚੀ ਗੱਲ ਹੈ, ਇਹ ਕਦੇ ਪੁਰਾਣਾ ਨਹੀਂ ਹੁੰਦਾ। 1000 ਵਾਰ ਪਾ ਲਓ ਇਹਨੇ ਨਵਾਂ ਹੀ ਰਹਿਣਾ ਹੈ। ਤੇ ਤੁਸੀਂ ਇੱਕ ਸੂਟ ਪਾ ਕੇ ਕਿਸੇ ਵਿਆਹ ਤੇ ਫੰਕਸ਼ਨ ਤੇ ਚੱਲ ਜੇ, ਤੁਹਾਨੂੰ ਵਿਪਤਾ ਰਹਿਣੀ ਹੈ। ਲੋਕੀ ਕਹਿਣਗੇ ਤੇ ਕੁੜਤੀ ਆਹੀ ਹੈ, ਤੇ ਚਿੱਟਾ ਪਾ ਕੇ ਚੱਲ ਜੇ, ਕੋਈ ਨਹੀਂ ਪੁੱਛਦਾ। ਇਹੀ ਕਾਰਨ ਆ ਵੀ ਲੀਡਰ ਲੋਕਾਂ ਨੂੰ ਸਮਝ ਆ ਗਈ, ਕਹਿੰਦੀ ਯਾਰ ਰੰਗ ਬਰੰਗੇ ਕੱਪੜੇ ਕਿੰਨੇ ਕੁ ਸਵਾਵਾਂਗੇ, 10 ਕੁ ਕੁੜਤੇ ਪਜਾਮੇ ਰੱਖੋ, ਵਿੱਚ ਹੀ ਮਰੇ ਗੱਡੀ ਚੜਾਈ ਜਾਣੇ ਆ ਤੇ ਵਿੱਚ ਹੀ ਵਿਆਹ ਤੇ ਨੱਚੀ ਜਾਣਾ। ਵਿਆਹੀ ਕੁੜਤੇ ਪਜਾਮਿਆਂ ਨੇ ਸਾਨੂੰ ਘੱਟੋ ਘੱਟ ਵੱਧ ਤੋਂ ਵੱਧ ਲੋਕਾਂ ਤੇ ਰਾਜ ਕਰਾ ਦੇਣਾ, ਪ੍ਰਾਪਰਟੀ ਦਬਾ ਦੇਣੀ। ਉਹਨਾਂ ਨੇ ਉਹੀ ਕੁੜਤਾ ਪਜਾਮਾ ਜਿਹਾ ਰੱਖਿਆ ਹੁੰਦਾ, ਇੱਕੋ ਹੀ ਰੰਗ ਦਾ, ਭਾਵੇਂ 10 ਹੋਣ ਭਾਵੇਂ 15 ਹੋਣ, ਕਦੇ ਪੁਰਾਣੇ। ਤੁਸੀਂ ਕਿਹਾ ਵੀ ਆਹ ਲੀਡਰ ਚਿੱਟੇ ਪਾ ਕੇ ਆਉਂਦਾ ਜੀ, ਇਹਨੂੰ ਅਸੀਂ ਵਿਆਹ ਤੇ ਨਹੀਂ ਬਣਾਉਣਾ, ਨਹੀਂ। ਇਹ ਐਵਰਗ੍ਰੀਨ ਰੰਗ ਨੇ, ਇਹ ਸਕੂਨ ਦੇ ਰੰਗ ਨੇ, ਸਾਦਗੀ ਦੇ ਰੰਗ ਨੇ। ਤੇ ਗੁਰੂ ਸਾਹਿਬ ਦੀ ਤੇ ਚਲੋ ਗੱਲ ਹੀ ਅਨੋਖੀ ਹੈ। ਅਕਬਰ ਬਾਦਸ਼ਾਹ ਜਿਹਨੇ ਭੜਕੀਲੇ ਕੱਪੜੇ ਪਾਏ, ਸੋਨੇ ਦੀਆਂ ਤਾਰਾਂ ਦੇ, ਹੀਰੇ ਮੋਤੀ ਪਾਏ ਜੜੇ, ਉਹਦੇ ਅੰਦਰ ਹੀ ਆਉਂਦਾ ਹੈ ਵੀ ਜਿੰਨਾ ਸਕੂਨ ਸਤਿਗੁਰਾਂ ਨੂੰ ਵੇਖ ਕੇ ਮਿਲਦਾ ਹੈ, ਆ ਪਹਿਰਾਵਾ ਪਾ ਕੇ ਕਿਵੇਂ ਕਲਪਿਆ ਫਿਰਦਾ। ਮੈਨੂੰ ਇਹ ਲੱਗਦਾ ਮੈਨੂੰ ਦੁਨੀਆ ਵੇਖਦੀ ਹੈ, ਤੇ ਜਿਹਨੂੰ ਲੱਗਦਾ ਮੈਨੂੰ ਦੁਨੀਆ ਵੇਖਦੀ, ਉਹਨੂੰ ਫਿਰ ਉਹ ਟਾਈਮ ਵੀ ਕੱਢਣਾ ਪੈਣਾ ਵੀ ਵੇਖਣ ਦੇ ਲਾਇਕ ਤੇ ਬਣ ਕੇ ਰਹਾਂ। ਇੱਧਰ ਹੀ ਲਗਾਣਾ ਜੋ ਐਨਰਜੀ ਲੱਗੀ ਹੋਈ। ਪਰ ਮੇਰੇ ਸਤਿਗੁਰੂ ਬੜੀ ਬੇਪਰਵਾਹੀ ਚ ਬੈਠੇ। ਬਾਦਸ਼ਾਹ ਨੂੰ ਇਹ ਲੱਗਿਆ ਮੈਨੂੰ ਵੇਖ ਜਿਹੜੇ ਉੱਠੇ ਨਹੀਂ। ਕਿੰਨੇ ਬੇਪਰਵਾਹ ਨੇ, ਆਖੋ ਸਤਿਨਾਮ। ਉਹ ਅੱਜ ਦੇ ਸਮੇਂ ਤੇ ਸਿੱਖਾਂ ਦੇ ਹਾਲ ਇਹੋ ਜਿਹੇ ਨੇ, ਕੋਈ ਆ ਜਾਵੇ ਵੱਡੇ ਤੋਂ ਵੱਡਾ, ਕੀਰਤਨ ਬੰਦ ਕਰ ਲੈਂਦੇ, ਸੰਗਤਾਂ ਰੋਕ ਦਿੰਦੇ ਆ। ਵੇਖਦੇ ਹੋ ਲਾਈਵ ਤੇ ਬੜਾ ਕੁਝ ਚੱਲਦਾ ਵੀ ਫਲਾਣਾ ਆ ਗਿਆ ਜੀ, ਫਲਾਣਾ ਸ਼ਬਦ ਲਾ ਦਿਓ। ਇਹ ਅੱਜ ਕੱਲ੍ਹ ਇਹ ਚੱਲਦੀਆਂ ਚਮਚਾਗਿਰੀ, ਇਹਨਾਂ ਦੇ ਪੱਲੇ ਕੁਛ ਨਹੀਂ। ਅਕਬਰ ਬਾਦਸ਼ਾਹ ਨੂੰ ਵੇਖ ਗੁਰੂ ਅਮਰਦਾਸ ਮਹਾਰਾਜ ਨੇ ਬੜੀ ਦੇਰ ਉਹਦੇ ਵੱਲ ਵੇਖਿਆ ਹੀ ਨਹੀਂ। ਇਹ ਲਾਪਰਵਾਹੀ ਨਹੀਂ, ਇਹ ਬੇਪਰਵਾਹੀ ਹੈ। ਬੇਪਰਵਾਹ ਤੇ ਸਤਿਗੁਰ ਹੋ ਸਕਦੇ ਨੇ। ਲੱਖੋਂ ਸੀਸ ਨਮਰ ਜਿਸ ਆਗੇ, ਮਹਾਪਰਤਾਪਵੰਤ ਦੁੱਤ ਜਾਗੇ। ਕਵੀ ਕਹਿੰਦੇ ਲੱਖਾਂ ਸਿਰ ਜਿਸ ਬਾਦਸ਼ਾਹ ਦੇ ਅੱਗੇ ਝੁਕਦੇ ਨੇ, ਉਹ ਸਿਰ ਗੁਰੂ ਅਮਰਦਾਸ ਜੀ ਦੀਆਂ ਖੜਾਵਾਂ ਚਰਨਾਂ ਤੇ ਆਣ ਝੁਕਿਆ। ਆਖੋ ਸਤਿਨਾਮ। ਗੁਰੂ ਸਾਹਿਬ ਬੈਠੇ ਸੀ, ਸਤਿਗੁਰਾਂ ਦੇ ਚਰਨ ਹੇਠਾਂ ਸੀ ਸਿੰਘਾਸਣ, ਚਰਨਾਂ ਵਿੱਚ ਸਤਿਗੁਰਾਂ ਦੇ ਖੜਾਵਾਂ ਪਾਈਆਂ ਨੇ। ਅਕਬਰ ਬਾਦਸ਼ਾਹ ਸਿੱਧਾ ਆ ਕੇ ਉਹਨੇ ਆਪਣਾ ਮੁਕਟ, ਆਪਣਾ ਸੀਸ ਗੁਰੂ ਬਾਬਾ ਜੀ ਦੇ ਚਰਨਾਂ ਤੇ ਰੱਖਿਆ। ਬੜੀ ਦੇਰ ਸਿਰ ਝੁਕਿਆ ਹੀ ਨਾ। ਕੰਚਨ ਸ਼ਰੀਦਾਰ ਅਗਵਾਓ, ਹਾਥ ਬੈਤ ਧਾਰੀ ਸਮਦਾਉ। ਤੇ ਬਾਦਸ਼ਾਹ ਦੇ ਨਾਲ ਜਿੰਨੇ ਚੋਬਦਾਰ ਸੀ, ਛਰੀ ਵਾਲੇ ਸੀ, ਜਿਨ੍ਹਾਂ ਕੋਲ ਸੋਨੇ ਦੀਆਂ ਸੋਟੀਆਂ ਸੀ, ਉਹ ਸਾਰੇ ਇੱਕ ਪਾਸੇ ਖੜ ਗਏ। ਕਿਉਂਕਿ ਦਰਬਾਰ ਨਹੀਂ ਲੱਗਾ ਹੈ ਬਾਦਸ਼ਾਹ ਦਾ, ਦਰਬਾਰ ਤੇ ਸ਼ਹਿਨਸ਼ਾਹ ਦਾ। ਕਹਿੰਦੇ ਜਿੰਨੇ ਬਾਦਸ਼ਾਹ ਦੇ ਨਾਲ ਚੱਲਣ ਵਾਲੇ ਉਹਦੇ ਪੀਏ ਸੀ, ਉਹਦੇ ਵਜ਼ੀਰ ਸੀ, ਸਾਰੇ ਦਰਬਾਰ ਚ ਪਿੱਛੇ ਹੋ ਗਏ। ਅਕਬਰ ਬਾਦਸ਼ਾਹ ਸਾਹਮਣੇ ਸਤਿਗੁਰਾਂ ਦੇ ਆਇਆ, ਬੜੀ ਦੇਰ ਤੱਕ ਲੰਮਾ ਪੈ ਕੇ ਨਮਸਕਾਰ ਕਰਦਾ ਰਿਹਾ। ਕਹਿੰਦੇ ਜੀ ਅੰਦਰ ਦਰਬਾਰ ਦਾ ਮਾਹੌਲ ਸੀ ਬਿਲਕੁਲ ਸ਼ਾਂਤ, ਕੋਈ ਆਵਾਜ਼ ਨਹੀਂ ਸੀ। ਬੜੇ ਆਨੰਦ ਸਹਿਤ ਬਾਦਸ਼ਾਹ ਨੇ ਨਮਸਕਾਰ ਕੀਤੀ। ਨਾਲ ਆਇਆ ਅਮਲਾ ਫੈਲਾ, ਕੋਈ ਸ਼ੋਰ ਸ਼ਰਾਬਾ ਕਰਦਾ ਨਹੀਂ। ਵਸਤਰ ਵਿਭੂਖਨ ਸੁੰਦਰ ਜਿਨਕੇ, ਚੌਹ ਦਿਸ਼ ਟੋਲ ਚਲਤ ਸੰਗ ਤਿਨਕੇ। ਜਿਸ ਬਾਦਸ਼ਾਹ ਦੇ ਨਾਲ ਟੋਲੀਆਂ ਦੀਆਂ ਟੋਲੀਆਂ ਚੱਲਦੀਆਂ ਨੇ, ਫੋਰਸਿਸ ਦੀਆਂ, ਸਿਕਿਉਰਿਟੀ, ਤੇ ਜਿਹਦੇ ਪੈਰਾਂ ਦੀਆਂ ਪਾਈਆਂ ਪੰਜੇਬਾਂ ਛਣਕਦੀਆਂ, ਜਿਹਦੇ ਮੁਕਟ ਕਲਗੀ ਤੇ ਲੱਗੀਆਂ ਚੇਨਾਂ ਝਾਂਜਰਾਂ ਸ਼ੋਰ ਮਚਾਉਂਦੀਆਂ ਨੇ, ਗੁਰੂ ਅਮਰਦਾਸ ਜੀ ਦੇ ਚਰਨਾਂ ਤੇ ਜਦੋਂ ਨੇ ਸੀਸ ਰੱਖਿਆ, ਸਾਰੀਆਂ ਛਣਕਾਰਾਂ ਹੀ ਬੰਦ ਹੋ ਗਈਆਂ। ਕਹਿੰਦੇ ਮਨ ਬੜਾ ਇਕਾਗਰ ਸੀ, ਮਨ 'ਚ ਬੜਾ ਆਨੰਦ ਸੀ। ਤੁਸੀਂ ਆਪ ਸੋਚੋ ਜੀ, ਅਕਬਰ ਬਾਦਸ਼ਾਹ ਕਿੰਨਾ ਚੰਗਾ ਹੋਊਗਾ, ਉਹ ਕਿੱਡਿਆ ਭਾਗਾਂ ਵਾਲਾ ਹੋਊਗਾ ਜਿਹਨੂੰ ਗੁਰੂ ਅਮਰਦਾਸ ਮਰਦ ਦੇ ਚਰਨਾਂ ਦੀ ਜੋਗ ਮਿਲੀ ਹੈ। ਰਾਜੇ ਮਹਾਰਾਜੇ ਤੇ ਦੁਨੀਆ ਤੇ ਬੜੇ ਹੋਏ ਹੁੰਦੇ ਰਹਿਣਗੇ, ਪਰ ਇਹਦੇ ਵਰਗਾ ਹੋਣਾ ਨਹੀਂ। ਦਰਸ਼ਨ ਕਰਤ ਨਾਮ ਹੋਏ ਬੈਠੇ, ਅਦਬ ਕਰੇ ਕਰ ਪਾਦ ਇਕੱਠੇ। ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕ, ਸਾਹਮਣੇ ਜਿੱਥੇ ਥਾਂ ਮਿਲੀ ਬਾਦਸ਼ਾਹ ਨੂੰ, ਇਹ ਨਹੀਂ ਵੀ ਉਹਦੇ ਆਉਣ ਕਰਕੇ ਥਾਂ ਖਾਲੀ ਕਰਾਇਆ, ਸੰਗਤ ਪਿੱਛੇ ਹਟਾਈ, ਨਹੀਂ, ਸੰਗਤ ਉੱਥੇ ਬੈਠੀ ਹੈ। ਇਹੀ ਤੇ ਗੁਰੂ ਨਾਨਕ ਦਾ ਘਰ ਹੈ। ਠੀਕ ਆ, ਅੱਜ ਸਾਡੇ ਤੇ ਗੱਲਾਂ ਹੈ ਹੀ ਨਹੀਂ,
ਅੱਜ ਤੇ ਹੋਰ ਹੀ ਕੁਝ ਚੱਲੀ ਜਾਂਦਾ। ਕਹਿੰਦੇ ਬਾਦਸ਼ਾਹ ਗੁਰੂ ਸਾਹਿਬ ਦੇ ਚਰਨਾਂ 'ਚ ਬੈਠਾ, ਉਹਦੀਆਂ ਫੌਜਾਂ ਨੇ ਮੱਥਾ ਟੇਕਿਆ, ਜਿਹੜੇ ਨਾਲ ਮੁੱਖ ਉਹਦੇ ਅਹਿਲਕਾਰ ਆਏ ਸੀ, ਵੱਡੇ ਵੱਡੇ ਮੰਤਰੀ ਨੇ, ਨਮਸਕਾਰ ਕਰਕੇ ਪਿੱਛੇ ਸਾਰੇ ਬੈਠ ਗਏ ਤੇ ਗੁਰੂ ਸਾਹਿਬ ਦੇ ਸਾਹਮਣੇ ਹੱਥ ਜੋੜ ਕੇ ਸੁਨਹਿਰੀ ਕਲਗੀ ਵਾਲਾ ਬੈਠਾ। ਧੰਨ ਗੁਰੂ ਅਮਰਦਾਸ ਮਹਾਰਾਜ ਨੇ ਥੋੜੀ ਦੇਰ ਬਾਅਦ ਨਜ਼ਰ ਭਰ ਕੇ ਬਾਦਸ਼ਾਹ ਵੱਲ ਲੱਗੇ ਆਏ। ਕੁਸਲ ਪ੍ਰਸ਼ਨ ਕਰ ਆਪਸ ਵਿਖੈ, ਪ੍ਰੇਮ ਕਰੇ ਗੁਰ ਦਰਸ਼ਨ ਪਿਖੈ। ਗੁਰੂ ਸਾਹਿਬ ਬੜੇ ਆਦਬ ਸਹਿਤ ਪੁੱਛਣ ਲੱਗੇ, ਕਹਿੰਦੇ ਰਾਜਨ ਸੁੱਖ ਸਾਂਦ ਹੈ? ਕਹਿੰਦੇ ਬਾਦਸ਼ਾਹ ਤੋਂ ਬੋਲਿਆ ਨਹੀਂ ਜਾਂਦਾ ਸੀ, ਹੱਥ ਜੋੜ ਕੇ ਇੰਨਾ ਖੁਸ਼ ਸੀ ਸਤਿਗੁਰਾਂ ਕੋਲ ਬੈਠਾ ਵੀ ਗੁਰੂ ਸਾਹਿਬ ਬੁਲਾ ਰਹੇ ਆ। ਜਿਸ ਸੱਜਣ ਪਿਆਰੇ ਬਾਰੇ ਸੁਣਿਆ ਹੋਵੇ, ਜਿਹਦੇ ਨਾਲ ਮੁਹੱਬਤ ਹੋਵੇ, ਉਹ ਸਾਹਮਣੇ ਬੈਠ ਕੇ ਬੁਲਾਵੇ ਤੇ ਕਿੰਨਾ ਚੰਗਾ ਲੱਗਦਾ ਹੈ। ਸਤਿਗੁਰੂ ਪੁੱਛਦੇ ਰਾਜਨ ਕਿਵੇਂ ਆ ਭਾਈ? ਕਹਿੰਦਾ ਤੁਹਾਡੀ ਬਹੁਤ ਕਿਰਪਾ ਹੈ। ਉਹਨੇ ਅਰਬੀ ਦੇ ਸ਼ਬਦਾਂ ਦੇ ਵਿੱਚ ਸਤਿਗੁਰਾਂ ਦਾ ਸ਼ੁਕਰਾਨਾ ਕੀਤਾ ਏ। ਨਹੀਂ ਦੇਗ ਤੇ ਅਚਿਓ ਅਹਾਰਾ, ਇਹੀ ਨੇਮ ਗੁਰ ਹਿਰਦੈ ਚਿਤਾਰਾ। ਦੀਨ ਦੁਨੀਆਂ ਦੇ ਮਾਲਕ ਸਤਿਗੁਰੂ ਹਾਲ ਚਾਲ ਪੁੱਛਦੇ, ਰਾਜਾ ਹਾਲ ਚਾਲ ਦੱਸਦਾ ਹੈ। ਬਾਦਸ਼ਾਹ ਦੇਖੋ ਰਾਜੇ ਹੁੰਦੇ ਛੋਟੇ ਤੇ ਬਾਦਸ਼ਾਹ ਹੁੰਦਾ ਵੱਡਾ, ਪਰ ਗੁਰੂ ਸਾਹਿਬ ਨੇ ਅਦਬ ਦਾ ਸ਼ਬਦ ਬੁਲਾਇਆ ਰਾਜਨ। ਰਾਜਾ ਸ਼ਬਦ ਕਿੰਨਾ ਚੰਗਾ ਹੈ। ਅਸੀਂ ਜਿਹਨੂੰ ਪਿਆਰ ਕਰਦੇ ਆ, ਮੁਹੱਬਤ ਕਰਦੇ ਆ, ਉਹਨੂੰ ਰਾਜਾ ਕਹਿ ਕੇ ਬੁਲਾਉਂਦੇ ਆ। ਰਾਜਾ ਗੱਲ ਇੱਕ ਪਿਆਰ ਦਾ ਸ਼ਬਦ ਹੈ। ਕੋਈ ਮਾਂ ਆਪਣੇ ਪੁੱਤ ਨੂੰ ਇਹ ਨਹੀਂ ਕਹਿੰਦੀ ਉਹ ਬਾਦਸ਼ਾਹ ਦੀ ਇੱਧਰ ਆ, ਰਾਜੇ ਇੱਧਰ ਆ। ਇਹ ਸਤਿਕਾਰ ਦਾ ਸ਼ਬਦ ਹੈ। ਸਤਿਗੁਰਾਂ ਜਦੋਂ ਬਚਨ ਪੁੱਛੇ ਨਾ, ਅੰਤਰਜਾਮੀ ਸਤਿਗੁਰਾਂ ਨੇ ਮਨ 'ਚ ਇੱਕ ਖਿਆਲ ਕੀਤਾ ਵੀ ਅਕਬਰ ਬਾਦਸ਼ਾਹ ਇੰਨੇ ਅਦਬ ਨਾਲ ਆਇਆ, ਨੰਗੇ ਪੈਰ ਆਇਆ, ਪਰ ਅਜੇ ਵੀ ਕਮੀ ਹੈ ਗੁਰੂ ਕੇ ਲੰਗਰ 'ਚ ਬੈਠਾ ਹੋ ਸਤਨਾਮ ਨਹੀਂ ਬੈਠਾ। ਕਸਪੱਟੀਆਂ ਲਾਉਣ ਵਾਲੇ ਸਾਹਿਬ ਆਪ ਨੇ। ਅਜੇ ਅਕਬਰ ਬਾਦਸ਼ਾਹ ਨੂੰ ਇਸ ਗੱਲ ਦਾ ਨਹੀਂ ਪਤਾ ਵੀ ਦੀਨ ਦੁਨੀਆ ਦੇ ਮਾਲਕ ਕੀ ਖਿਆਲ ਕਰਦੇ ਨੇ। ਪੂਰਨ ਅਕਬਰ ਕੋ ਮਨ ਪ੍ਰੇਰਾ, ਹਾਥ ਜੋਰ ਬੋਲਿਓ ਤਿਸ ਬੇਰਾ। ਹੁਣ ਜਦੋਂ ਸਤਿਗੁਰਾਂ ਨੇ ਮਨ 'ਚ ਖਿਆਲ ਕੀਤਾ ਤੇ ਖਿਆਲ ਕਿਉਂ ਆਇਆ? ਗੁਰੂ ਸਾਹਿਬ ਨੇ ਜਾਣਿਆ ਵੀ ਕੁਝ ਸਿੱਖ ਮਨ 'ਚ ਬੈਠੇ ਸੋਚਦੇ ਆ ਵੀ ਇਹਦਾ ਮਤਲਬ ਬਾਕੀਆਂ ਲਈ ਗੁਰੂ ਘਰ ਦੀ ਮਰਿਆਦਾ ਪਹਿਲੇ ਪੰਗਤ ਪਾਛੇ ਸੰਗਤ, ਜੇ ਕੋਈ ਬਾਦਸ਼ਾਹ ਕਹੇ ਤੇ ਸਿੱਧਾ ਹੀ ਜਾਂਦਾ। ਇਹ ਤਾਂ ਗਲਤ ਗੱਲ ਆ। ਸੱਚੇ ਪਾਤਸ਼ਾਹ ਨੇ ਵੇਖਿਆ ਵੀ ਅਕਬਰ ਦੇ ਅੰਦਰ ਤੇ ਕੋਈ ਐਸਾ ਸੰਸਾ ਹੈ ਹੀ ਨਹੀਂ। ਉਹਨੂੰ ਕੋਈ ਕਹਿੰਦਾ ਵੀ ਆਪ ਪੰਗਤ 'ਚ ਬਹਿ ਜਾ, ਉਹਨੇ ਬੈਠ ਜਾਣਾ ਸੀ, ਜਿਹੜਾ ਏਡੀ ਦੂਰੋਂ ਚੱਲ ਕੇ ਆਇਆ। ਹੁਣ ਇਹ ਇਤਿਹਾਸ ਦੀ ਕਥਾ ਦੋ ਤਰੀਕੇ ਦੀ ਹੈ। ਪਹਿਲਾ ਤਰੀਕਾ ਜਿਹੜਾ ਇੱਥੇ ਦੱਸਿਆ, ਕਹਿੰਦੇ ਸਤਿਗੁਰਾਂ ਨੇ ਬਾਦਸ਼ਾਹ ਦੇ ਅੰਦਰ ਇੱਕ ਫੁਰਨਾ ਪੈਦਾ ਕੀਤਾ। ਉਹ ਸੁਭਾਵਿਕ ਸੀ। ਬਾਦਸ਼ਾਹ ਸੋਚ ਕੇ ਆਇਆ ਸੀ ਵੀ ਰੋਜ਼ ਆਪਣੇ ਰਾਜ ਸ਼ਾਸਨ ਦਾ ਭੋਜਨ ਛਕਦਾ, ਕਿਉਂ ਨਾ ਸਤਿਗੁਰਾਂ ਦੇ ਦਰ ਦਾ ਫੁਲਕਾ ਛਕਿਆ। ਦੇਖੋ ਗੁਰੂ ਨਾਨਕ ਦੇ ਘਰ ਦਾ ਲੰਗਰ ਸਾਰਿਆਂ ਲਈ ਹੈ। ਕੋਈ ਅਮੀਰ ਹੋਊ, ਆਪਣੇ ਘਰ ਹੋਊ, ਆਪਾਂ ਰੋਜ਼ ਇੰਨੇ ਜੋਗੇ ਹੈਗੇ ਰੋਟੀ ਖਾ ਤੇ ਖਵਾ ਸਕਦੇ ਆ, ਪਰ ਜਿਹੜਾ ਆਨੰਦ ਸਾਨੂੰ ਗੁਰੂ ਕੇ ਲੰਗਰ 'ਚ ਬਹਿ ਕੇ ਆਉਂਦਾ, ਉਹ ਸਾਨੂੰ ਰੈਸਟੋਰੈਂਟ ਤੇ ਥੋੜਾ ਮਿਲਣਾ, ਉਹ ਥੋੜਾ ਮਿਲੇਗਾ ਕਦੇ। ਅਕਬਰ ਦੇ ਮਨ 'ਚ ਖਿਆਲ ਆਇਆ ਵੀ ਕਿਉਂ ਨਾ ਗੁਰੂ ਪਾਤਸ਼ਾਹ ਮੈਨੂੰ ਆਪਣੇ ਲੰਗਰ 'ਚੋਂ ਕੋਈ ਕਿਣਕਾ ਛਕਾ ਦੇਣਾ। ਆ ਗਿਆ ਖਿਆਲ। ਪਾਇਆ ਕਿਹਨੇ? ਅੰਦਰ ਦੀ ਸੁਰਤ ਜਗਾਈ ਹੈ। ਘਰ ਸਾਹਿਬ ਕਿਆ ਖਾਣਾ ਖਾਵੋ, ਕਿਸ ਮਹਿ ਰੁਚ ਚਿਤ ਤੇ ਉਪਜਾਵੋ। 2-2.5 ਘੰਟੇ ਅਕਬਰ ਬਾਦਸ਼ਾਹ ਸਤਿਗੁਰਾਂ ਦੇ ਚਰਨਾਂ 'ਚ ਬੈਠਾ ਰਿਹਾ ਥੱਲੇ। ਬੜੀਆਂ ਗੱਲਾਂ ਹੋਈਆਂ, ਬੜੇ ਬਚਨ ਹੋਏ। ਹੱਥ ਜੋੜ ਕੇ ਪੁੱਛਦਾ, ਕਹਿੰਦਾ ਸਾਹਿਬ ਜੀ ਇੱਕ ਗੱਲ ਪੁੱਛਣੀ। ਮਰਦ ਕਹਿੰਦੇ ਭਾਈ ਦੱਸ। ਕਹਿੰਦਾ ਮਾਲਕਾ ਇਹ ਦੱਸ ਖਾਣਾ ਕੀ ਖਾਂਦੇ ਹੋ? ਆਖੋ ਸਤਨਾਮ ਕਿਹੜਾ ਭੋਜਨ ਛਕਦੇ ਹੋ? ਇਹ ਬਹੁਤ ਬਰੀਕ ਗੱਲਾਂ ਨੇ। ਅਸੀਂ ਇਹ ਚੀਜ਼ਾਂ ਕਦੇ ਪੁੱਛੀਆਂ ਕਿਸੇ ਨੂੰ? ਸੱਚੀ ਦੱਸਿਓ ਜੀ, ਤੁਹਾਡੇ ਬੜੇ ਮਿੱਤਰ ਨੇ, ਬੜੇ ਯਾਰ ਦੋਸਤ ਹੋਣੇ, ਬੜੇ ਸਾਥ ਸੰਬੰਧੀ ਹੋਣੇ। ਅਸੀਂ ਕੀ ਪੁੱਛਦੇ ਆ? ਹਾਲ ਚਾਲ ਦੱਸੋ ਕਿਵੇਂ ਆ? 2 ਮਿੰਟ ਗੱਲ ਹੋਈ, ਉਹ ਤੋਂ ਬਾਅਦ ਫਿਰ ਗੱਲਾਂ ਇੱਧਰ ਉੱਧਰ ਦੀਆਂ ਤੂੰ ਤੇ ਮੈਂ ਦੀ ਤੇ ਗੱਲ ਅਸੀਂ ਬਹੁਤ ਘੱਟ ਕਰਦੇ ਆ। ਸਾਡੇ ਕੋਲ ਗੱਲਾਂ ਹੁੰਦੀਆਂ 3, 4, 5, 6 ਦੀਆਂ, ਆਪਣੀ ਤੇ ਗੱਲ ਹੀ ਨਹੀਂ। ਤੇ ਜਿੱਥੇ ਮੁਹੱਬਤ ਹੋਏਗੀ ਉੱਥੇ ਗੱਲ ਹੋਊ। ਸੱਜਣ ਕਹਿੰਦਾ ਤੂੰ ਆਪਣੇ ਬਾਰੇ ਦੱਸ ਜਾਂ ਮੇਰੇ ਬਾਰੇ ਸੁਣਦਾ।
ਗੁਰੂ ਸਾਹਿਬ ਨੂੰ ਪੁੱਛਦਾ, ਕਹਿੰਦਾ ਮਹਾਰਾਜ ਆਪ ਜੀ ਕੀ ਛਕਦੇ ਹੋ, ਕਿਰਪਾ ਕਰਕੇ ਦੱਸੋ ਕਿਹੜੀ ਉਹ ਖੁਰਾਕ ਹੈ ਜੋ ਤੁਸੀਂ ਆਪ ਛਕ ਲੈਂਦੇ ਹੋ। ਸਤਿਗੁਰ ਕਹਿਓ ਸੋ ਚਿਤ ਰੁਚ ਊਨਾ, ਹੋਤ ਓਗਰਾ ਲਵਨ ਬਿਹੁਨਾ। ਗੁਰੂ ਸਾਹਿਬ ਹੱਸ ਕੇ ਕਹਿੰਦੇ ਬਾਦਸ਼ਾਹ ਸਾਡਾ ਛਕਣਾ ਤੇ ਨਾ ਛਕਣ ਬਰਾਬਰ ਹੈ। ਕਹਿੰਦੇ ਜੀ ਉਹ ਕਿਵੇਂ? ਬੜੇ ਸਤਿਕਾਰ ਸਹਿਤ ਸੁਣ ਰਿਹਾ ਬਾਦਸ਼ਾਹ। ਜਿਸ ਬਾਦਸ਼ਾਹ ਕੋਲ ਭੋਜਨਾਂ ਦੀ ਕਮੀ ਕੋਈ ਨਹੀਂ, ਸੋਨੇ ਦੇ ਭਾਂਡਿਆਂ 'ਚ 36 ਪ੍ਰਕਾਰ ਦੇ ਭੋਜਨ ਪਏ ਆ, ਅੱਗੇ ਵਿੱਚ ਤੁਰੇ ਫਿਰਦੇ ਆ ਰਾਜੇ ਮਹਾਰਾਜੇ। ਗੁਰੂ ਸਾਹਿਬ ਕਹਿੰਦੇ ਅਸੀਂ ਤੇ ਊਣਾ ਭੋਜਨ ਛਕਦੇ ਆ। ਊਣਾ ਮਤਲਬ ਪੰਜਵਾਂ ਛੇਵਾਂ ਹਿੱਸਾ। ਅੱਛਾ, ਕਹਿੰਦੇ ਮਹਾਰਾਜ ਉਹ ਕੀ ਛਕਦੇ ਹੋ? ਸਤਿਗੁਰੂ ਕਹਿੰਦੇ ਅਸੀਂ ਛਕਦੇ ਆ ਓਗਰਾ, ਉਹ ਵੀ ਲੂਣ ਤੋਂ ਬਿਨਾਂ। ਸਤਿਨਾਮ, ਲੂਣ ਤੋਂ ਬਿਨਾਂ। ਅੱਜ ਸਾਡਾ ਖਾਣਾ ਪਾਣੀ ਠੀਕ ਨਹੀਂ, ਅਸੀਂ ਆਪਣੇ ਵੱਲੋਂ ਤੇ ਕਈ ਵਾਰ ਕੋਸ਼ਿਸ਼ ਕਰਦੇ ਆ ਵੀ ਉਬਲੀਆਂ ਸਬਜ਼ੀਆਂ ਖਾਈਏ, ਤੇ ਉਬਲੀਆਂ ਸਬਜ਼ੀਆਂ 'ਚ ਕੀ ਕੁਝ ਪਾ ਲਈਦਾ ਤੁਹਾਨੂੰ ਪਤਾ ਹੈ। ਰਹਿ ਕੀ ਗਿਆ ਪਿੱਛੇ? ਨਿੰਬੂ ਅਸੀਂ ਸੁੱਟ ਲਿਆ, ਕਾਲੀ ਮਿਰਚ ਆਪਾਂ ਪਾ ਲਈ, ਸੌਸੇਸ ਆਪਾਂ ਐਡ ਕਰ ਲਈਆਂ, ਉਹ ਤੇ ਜ਼ਹਿਰ ਬਣਾ ਲਿਆ। ਉਹ 'ਚ ਰਹਿ ਕੀ ਗਿਆ? ਤੇ ਜ਼ਹਿਰ ਹੈ। ਹੁਣ ਗੁਰੂ ਸਾਹਿਬ ਜੋ ਛਕਦੇ ਸੀ, ਸਤਿਗੁਰੂ ਨਮਕ ਵੀ ਨਹੀਂ ਸੀ ਪਾਉਂਦੇ। ਉਹਨੂੰ ਕਹਿੰਦੇ ਅਲੂਣਾ ਖਿਚੜੀ ਜਾਂ ਦਲੀਆ। ਓਗਰਾ ਕੀ ਹੈ ਮੈਂ ਪਹਿਲਾਂ ਵੀ ਦੱਸਿਆ ਸੀ, ਇਹ ਤੁਹਾਨੂੰ ਮਹਾਨ ਕੋਸ਼ 'ਚ ਵੀ ਨਹੀਂ ਮਿਲਣਾ ਓਗਰਾ ਕੀ ਹੁੰਦਾ। ਚਲੋ ਕਥਾ ਚੱਲੀ ਹੈ, ਪਹਿਲਾਂ ਵੀ ਮੈਂ ਬੇਨਤੀ ਕੀਤੀ, ਬਾਥੂ ਦਾਣਾ ਸੁਣਿਆ? ਬਾਥੂ ਦਾਣਾ ਸੁੱਕਾ ਲੈ ਕੇ ਰਾਤ ਨੂੰ ਪਾਣੀ 'ਚ ਭਿਉਣਾ, ਸਵੇਰ ਹੁੰਦਿਆਂ ਉਬਾਲ ਲੈਣਾ, ਤੇ ਉਹਨੂੰ ਛਕਣਾ ਕਿੰਨਾ ਹੈ? ਰੱਜ ਕੇ ਨਹੀਂ ਛਕਣਾ। ਸਾਡੀ ਹਾਲਤ ਕੀ ਹੈ? ਪੇਟ ਭਰੇ ਪਸ਼ੂਆਂ ਦੇ ਸੋਏ। ਰੋਗੀ ਕਿਉਂ ਆ ਅਸੀਂ? ਮੈਂ ਕਹਿੰਦਾ ਸਵਾਦ ਦੇ ਚੱਕਰ ਚ ਅਸੀਂ ਰਾਤ ਨੂੰ ਵੀ 8-8 ਰੋਟੀਆਂ, ਸਵੇਰੇ ਵੀ 5-5 7-7, ਦੁਪਹਿਰੇ ਵੀ ਅੱਗੋਂ ਪਿੱਛੋਂ ਜੋ ਮਿਲਿਆ ਖਾਈ ਜਾਣਾ ਹੈ। ਯਾਰ ਇੱਕ ਬੰਦੇ ਦੀ ਮੁੱਠ ਜਿੰਨਾ ਢਿੱਡ ਆ ਸਾਡਾ ਅੰਦਰ, ਸਿਰਫ ਇੰਨਾ ਹੀ ਹੈ, ਤੇ ਰਾਸ਼ਨ ਕਿੰਨਾ ਸੁੱਟਿਆ ਇਹਦੇ ਵਿੱਚ? ਥਾਲ ਭਰ ਗਏ। ਇਹ ਕਰੂਗਾ ਕੀ? ਤੇ ਗੁਰੂ ਸਾਹਿਬ ਦਾ ਪਹਿਲਾ ਵਚਨ ਸੀ, ਕਹਿੰਦੇ ਊਣਾ ਭੋਜਨ ਛਕਦੇ ਆ, ਓਗਰਾ ਅਲੂਣਾ ਛਕਦੇ ਆ। ਬਾਦਸ਼ਾਹ ਇਹੋ ਹਮਾਰਾ ਜੀਵਨ, ਸਾਡਾ ਜੀਵਨ ਹੈ ਇਹ। ਬਾਦਸ਼ਾਹ ਨੇ ਕਿਉਂ ਪੁੱਛਿਆ? ਉਹਦਾ ਰਾਜ ਹੈ ਕੋਈ, ਉਹਦਾ ਕਾਰਨ ਹੈ ਕੋਈ। ਜਦੋਂ ਉਹਨੇ ਸੁਣਿਆ ਵੀ ਬਾਥੂ ਇਹ ਤੇ ਸਭ ਤੋਂ ਸਸਤੀ ਚੀਜ਼ ਹੈ, ਕਿੰਨਾ ਕੁ ਮਹਿੰਗਾ ਹੈ ਬਾਥੂ ਦਾਣਾ, ਕਿੰਨਾ ਕੁ ਮਹਿੰਗਾ ਹੈ, ਪਰ ਇਹਨੂੰ ਪਚਾਉਣਾ ਕਿਸੇ ਬਿਰਲੇ ਦਾ ਕੰਮ ਹੈ, ਹਰ ਕੋਈ ਨਹੀਂ ਖਾ ਸਕਦਾ। ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਸਾਰਾ ਜੀਵਨ ਕੋਦਰੇ ਦੀ ਰੋਟੀ ਖਾਂਦੇ ਰਹੇ, ਤੇ ਹੁਣ ਪੀਜ਼ੇ ਬਰਗਰਾਂ ਤੋਂ ਆ ਗਏ ਨਾ ਮੁੜ ਕੇ ਲੋਕ ਵਾਪਸ, ਕਹਿੰਦੇ ਜੀ ਕੋਦਰੇ ਦਾ ਆਟਾ ਲਿਓ। ਹੁਣ ਇੱਕ ਨਵੀਂ ਭੇਡ ਚਾਲ ਚੱਲੀ ਹੋਈ ਸਾਡੇ ਘਰਾਂ 'ਚ, ਅਸੀਂ 5-5 ਮੈਂ ਵੀ ਵੇਚੇਂਗੇ, ਮੈਂ ਕਿਹਾ ਬਾਹਰ 5-5 7-7 ਤਰ੍ਹਾਂ ਦੇ ਆਟੇ, ਬਸ ਜਿਵੇਂ ਸੁਣਿਆ ਫੇਸਬੁੱਕ ਤੇ ਇਕੱਠੇ ਕਰ ਲਏ, ਬਣਾਓ ਰੋਟੀ। ਉਹਦੇ ਨਾਲ ਕੀ ਹੁੰਦਾ? ਕਦੇ ਸਾਨੂੰ ਇਹ ਨਹੀਂ ਪਤਾ ਵੀ ਕਣਕ ਦਾ ਸੁਭਾਅ ਕੀ ਹੈ, ਮੱਕੀ ਦਾ ਸੁਭਾਅ ਕੀ ਹੈ। ਪੜੋ ਕਦੇ ਬਾਜਰੇ ਦਾ ਸੁਭਾਅ ਕੀ ਹੈ ਜੀ, ਕੰਗਣੀ ਦਾ ਸੁਭਾਅ ਕੀ ਹੈ, ਕੋਦਰੇ ਦਾ ਸੁਭਾਅ ਕੀ ਨਹੀਂ। ਅਸੀਂ ਡਸਟਬਿਨ ਬਣਾ ਲਿਆ, ਸਾਰਾ ਕੁਝ ਇਕੱਠਾ ਕੀਤਾ, ਰੋਟੀ ਖਾਧੀ, 20 ਨੂੰ ਫੜ ਮਾਰੀ, ਕਹਿੰਦੇ ਮੈਂ ਤੇ ਸਵੇਰੇ ਨਾ 2 ਰੋਟੀਆਂ ਖਾਣਾ ਮਿਕਸ ਆਟੇ ਦੀਆਂ। ਹੁਣ ਕੀ ਕਹੀਏ ਤੇਰੇ ਬਾਰੇ? ਇਹਦੇ ਨਾਲ ਉੱਤੇ ਕਣਕ ਚੰਗੀ ਸੀ, ਇਹਦੇ ਨਾਲ ਉੱਤੇ ਬ੍ਰੈਡ ਚੰਗਾ ਸੀ, ਆ ਜਿਹੜੀ ਜ਼ਹਿਰ ਇੰਨੀ ਇਕੱਠੀ ਕਰ ਲਈ, ਲੀਵਰ ਕਨਫਿਊਜ਼ ਕਰ ਲਿਆ, ਉਹਨੂੰ ਇਹ ਨਹੀਂ ਪਤਾ ਲੱਗਦਾ ਮੈਂ ਕਿਹੜਾ ਵਾਇਲ ਪਾਣਾ, ਇਹ 'ਚ ਤੱਤਾ ਪਾਵਾਂ, ਠੰਡਾ ਪਾਵਾਂ, ਵਾਏ ਵਾਲਾ ਪਾਵਾਂ, ਮਿੱਠੇ ਵਾਲਾ ਪਾਵਾਂ, ਨਮਕੀਨ ਵਾਲਾ ਪਾਵਾਂ, ਫਿਰ ਕਹਿੰਦੇ ਐਸਿਡਿਟੀ ਹੋ ਗਈ, ਪੇਟ ਖਰਾਬ ਹੋ ਗਿਆ। ਜੋ ਖਾਣਾ ਕੇਵਲ ਇੱਕ ਤਰ੍ਹਾਂ ਦਾ ਖਾਓ। ਜਿਹੜੇ ਸਿਆਣੇ ਲੋਕ ਸਾਧੂਆਂ ਦਾ ਜੀਵਨ ਪੜ੍ਹੇ, ਜੇ ਉਹਨਾਂ ਨੇ ਚੌਲ ਖਾਣੇ ਤੇ ਰੋਟੀ ਨਹੀਂ ਖਾਣੀ ਤਾਂ ਅਸੀਂ ਬਿਮਾਰ ਕਿਉਂ ਆ? ਮੈਂ ਕਹਿੰਦਾ ਜਿਹੜਾ ਮਰਜ਼ੀ ਬੰਦਾ ਫੜ ਲਓ ਵਿਆਹ 'ਚ ਜਾ ਕੇ, ਆਹ ਬੱਕਰੀਆਂ ਵਾਂਗੂ ਪਲੇਟ ਭਰੀ ਹੋਊਗੀ, ਇੱਧਰਲੇ ਪਾਸੇ ਪੁੰਜੇ ਦਹੀਂ ਲਾਈ, ਇੱਧਰਲੇ ਪਾਸੇ ਚੌਲ, ਇੱਧਰ ਮਿਕਸ ਵਿੱਚ ਵਿਚਾਲੇ ਫਰੂਟ, ਕੋਕ ਪੀ ਕੇ ਕਹਿੰਦੇ ਲਿਆ ਆਈਸਕ੍ਰੀਮ, ਆਖੋ ਸਤਿਨਾਮ। ਜਾਂਦੇ ਜਾਂਦੇ ਯਾਰ ਕੜਾਹ ਬਣਿਆ ਖਾਣਾ ਨਹੀਂ, ਇਹ ਢਿੱਡ ਆਪਣਾ, ਲਾਲਚ ਆਪਣਾ, ਸਮਾਨ ਵਗਾਨਾ ਨਹੀਂ। ਰੱਬ ਦੇ ਪਿਆਰਿਆਂ ਦਾ ਅਸੂਲ ਇੱਕੋ ਹੀ ਹੈ, ਜੇ ਚੌਲ ਖਾਧੇ ਤੇ ਚੌਲ ਹੀ ਖਾਣੇ ਆ, ਰੋਟੀ ਨਹੀਂ ਖਾਣੀ, ਜੇ ਰੋਟੀ ਖਾਧੀ ਤੇ ਚੌਲ ਨਹੀਂ ਖਾਣੇ। ਤੇ ਅਸੀਂ ਬਿਮਾਰ ਕਿਉਂ ਸਾਰੇ ਲੋਕ? ਅਸੀਂ ਦੁਪਹਿਰ ਨੂੰ ਚੌਲ ਵੀ ਬਣਾਏ ਹੋਏ, ਨਾਲ 2 ਰੋਟੀਆਂ ਬਾੜ ਲੈਂਦੇ। ਕਿਹੜਾ ਡਾਕਟਰ ਇਲਾਜ ਕਰੂਗਾ ਜੀ? ਪਰਹੇਜ਼ ਹੀ ਕੋਈ ਨਹੀਂ। ਜੇ ਖਾਣਾ ਇੱਕ ਚੀਜ਼ ਖਾਓ, ਇੱਕ ਸਬਜ਼ੀ ਨਾਲ ਰੋਟੀ ਖਾਓ,
ਭਾਵੇਂ ਦਿਨ 'ਚ 3 ਵਾਰ ਬਦਲ ਲਓ ਸਬਜ਼ੀ, ਸਵੇਰੇ ਹੋਰ, ਦੁਪਹਿਰੇ ਹੋਰ, ਸ਼ਾਮੀ ਹੋਰ। ਆਹ ਜਿਹੜੇ ਰਿਵਾਜ ਸਾਡੇ 'ਚ ਚੱਲੇ ਆ ਨਾ, 3 ਤਰ੍ਹਾਂ ਦੀਆਂ ਸਬਜ਼ੀਆਂ, ਇਹ ਬਿਮਾਰੀ ਦਾ ਘਰ ਹੈ। ਸਮਝ ਹੀ ਨਹੀਂ ਆ ਰਿਹਾ ਬਣਨਾ ਕੀ, ਜ਼ਹਿਰ ਹੀ ਬਣਨਾ, ਐਸਿਡ ਹੀ ਬਣਨੇ। ਗੁਰੂ ਸਾਹਿਬ ਕਹਿੰਦੇ ਰਾਜਨ, ਅਸੀਂ ਇੱਕ ਵਕਤ ਉਗਰਾ ਛਕਦੇ ਆ, ਇੱਕੋ ਤਰ੍ਹਾਂ ਦਾ ਹੀ ਭੋਜਨ ਛਕਦੇ ਆ, ਉਹ ਵੀ ਆਲੂ ਨਾਲ ਛਕਦੇ ਆ। ਕਹਿੰਦਾ ਮਹਾਰਾਜ ਉਹ ਕਿਵੇਂ ਦਾ ਹੁੰਦਾ ਹੈ? ਅਕਬਰ ਬਾਦਸ਼ਾਹ ਕਹਿੰਦਾ ਵੀ ਮੈਂ ਤੇ ਕਦੇ ਸੁਣਿਆ ਹੀ ਨਹੀਂ। ਹੁਣ ਜਿਹਨੇ 36 ਪ੍ਰਕਾਰ ਦੇ ਭੋਜਨ ਛਕੇ ਸੋਨੇ ਦੇ ਭਾਂਡਿਆਂ 'ਚ, ਉਹਨੂੰ ਕੀ ਪਤਾ ਉਗਰਾ ਕੀ ਹੁੰਦਾ। ਪੁਰਾਣੇ ਬਜ਼ੁਰਗ ਖਿਚੜੀਆਂ ਬਣਾਉਂਦੇ ਸੀ, ਲੋਕਾਂ ਦੇ ਘਰਾਂ 'ਚ ਆਮ ਹੁੰਦੀ ਸੀ। ਯਾਰ ਹੁਣ ਤੇ ਸਾਡੀਆਂ ਖਿਚੜੀਆਂ ਨੂੰ ਤੜਕੇ ਲੱਗੇ ਹੁੰਦੇ ਆ। ਬੰਦਾ ਬਿਮਾਰ ਹੁੰਦਾ ਹੈ, ਬਣਾਈ ਉਹਦੇ ਲਈ ਖਿਚੜੀ ਹੁੰਦੀ ਹੈ, ਤੇ 36 ਪ੍ਰਕਾਰ ਦੀਆਂ ਚੀਜ਼ਾਂ ਤੜਕੇ ਲਾ ਕੇ ਖਿਚੜੀ 'ਚ ਪਾਈਆਂ ਹੁੰਦੀਆਂ, ਤੇ ਫਿਰ ਖਿਚੜੀ ਥੋੜਾ ਰਹਿ ਗਈ। ਇਹਦੇ ਪਲਾਓ ਬਣਾਈ ਫਿਰਦੇ ਹੋ ਤੁਸੀਂ। ਬਿਮਾਰ ਬੰਦੇ ਨੇ ਠੀਕ ਕਿੱਥੋਂ ਹੋਣਾ? ਕੜਛੀ ਘਿਓ ਪਾਈ ਫਿਰਦੇ ਹੋ। ਨਾਲੇ ਕਹਿੰਦੇ ਬੁਖਾਰ 'ਚ ਘਿਓ ਨਹੀਂ ਖਾਣਾ, ਤੇ ਨਾਲੇ ਖਿਚੜੀ 'ਚ ਦੱਬੀ ਫਿਰਦੇ। ਕਹਿੰਦੇ ਨਹੀਂ ਇਹ 'ਚ ਚੰਗੀ ਹੁੰਦੀ ਹੈ, ਨਾਲ ਦਹੀਂ ਨਾਲ ਖਾਓ, ਚੱਲਣ ਦੋ। ਤੇ ਜਿੱਦਣ ਦਹੀਂ ਨਾਲ ਖਿਚੜੀ ਖਾ ਲਈ, ਮੈਂ ਬੜੀ ਵਾਰ ਬੇਨਤੀ ਇਹ ਕਰਦਾ ਹੁੰਦਾ, ਕਿਉਂਕਿ ਜੇ ਸਿਹਤ ਚੰਗੀ ਹੋਊਗੀ ਤੇ ਬੰਦਗੀ ਤਾਂ ਹੀ ਕਰਾਂਗੇ। ਰਾਸ਼ਨ ਪਾੜ ਕੇ ਥੋੜਾ ਪਾਠ ਹੋਣਾ। ਖਿਚੜੀ ਦੇ ਨਾਲ ਦਹੀਂ ਪਾ ਕੇ ਖਾ ਲਿਆ, ਕਿਸੇ ਵੈਦ ਕੋਲ ਤੁਹਾਡਾ BP ਸੈੱਟ ਨਹੀਂ ਆਉਣਾ। ਖੋਸਾ ਦਾ ਨਾਮ ਖਿਚੜੀ ਖਾਣੀ ਇਕੱਲੀ ਖਾਓ। ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਹੀ ਹੈ, ਪਰ ਉਸ ਵਕਤ ਗੁਰੂ ਸਾਹਿਬ ਵੀ ਤੇ ਖਾ ਸਕਦੇ ਸੀ ਦਹੀਂ ਲੈ ਕੇ ਨਾਲ, ਉਗਰਾ ਖਾ ਸਕਦੇ ਸੀ। ਨਹੀਂ, ਉਗਰਾ ਮਰ 'ਚ ਇਕੱਲਾ ਛਕਦੇ ਸੀ, ਤੇ ਕਦੇ ਕਦੇ ਗੁਰੂ ਪਾਤਸ਼ਾਹ ਦਹੀਂ ਛਕਦੇ, ਉਹ ਇੱਕ ਵੇਲੇ ਛਕਦੇ। ਕਦੇ ਉਗਰੇ 'ਚ ਮਰਦ ਨੇ ਦਹੀਂ ਨਹੀਂ ਸੀ ਪਾਇਆ, ਮੰਗਾਉਂਦੇ ਆ, ਛਕਦੇ ਆ ਗੁਰੂ ਸਾਹਿਬ, ਪਰ ਉਗਰਾ ਜਦ ਛਕਣਾ ਇਕੱਲਿਆਂ ਛਕਣਾ, ਨਾਲ ਕੁਝ ਵੀ ਨਾ ਖਾਣਾ। ਕਹਿੰਦੇ ਅਕਬਰ ਬਾਦਸ਼ਾਹ ਦੇ ਮਨ 'ਚ ਆਇਆ ਵੀ ਇਹ ਕਿਹੜਾ ਤਲੀ ਹੈ, ਇਹ ਕਿਹੜੀ ਖਿਚੜੀ ਹੈ ਜੋ ਸਤਿਗੁਰ ਛਕਦੇ ਨੇ। तिसको एक बार कर खावन, अष्ट जाम लग हुए तृप्तावन। ਇਹਦਾ ਸਤਿਗੁਰੂ ਜੀ ਫਿਰ ਦਿਨ ਵਿੱਚ ਕਿੰਨੀ ਵਾਰ ਛਕ ਲਈ? ਸੋਚੋ, ਇੱਕ ਦੁਨੀਆ ਦਾ ਬਾਦਸ਼ਾਹ ਕਹਾਉਣ ਵਾਲਾ, ਜਿਹਦੇ ਇੱਕ ਹੁਕਮ ਤੇ ਸੈਂਕੜੇ ਗੱਡੇ ਰਾਸ਼ਨ ਦੇ ਦਾਨ ਹੋ ਸਕਦੇ ਆ, ਤੇ ਗੁਰੂ ਸਾਹਿਬ ਨੂੰ ਕੀ ਪੁੱਛਦਾ ਹੈ? ਕਹਿੰਦਾ ਮਹਾਰਾਜ ਵੇਖੋ, ਗੁਰੂ ਤੇ ਸ੍ਰਿਸ਼ਟੀ ਦੇ ਮਾਲਕ ਨੇ, ਉਹਨਾਂ ਦੀ ਤੇ ਆਪਾਂ ਉਪਮਾ ਕਹਿ ਹੀ ਨਹੀਂ ਸਕਦੇ। ਬਾਦਸ਼ਾਹ ਦੀ ਤਾਂ ਕਰ ਰਹੇ ਆ ਇਸ ਕਰਕੇ ਕਿਉਂਕਿ ਬਾਦਸ਼ਾਹ ਇਹ ਸਾਰੀਆਂ ਚੀਜ਼ਾਂ ਹਾਜ਼ਰ ਕਰ ਸਕਦਾ ਹੈ, ਇਕੱਠੀਆਂ ਕਰ ਸਕਦਾ ਹੈ, ਵੰਡ ਸਕਦਾ, ਖਵਾ ਸਕਦਾ ਹੈ, ਪਰ ਉਹ ਧਰਮ ਦਾ ਕਿੰਨਾ ਸਤਿਕਾਰ ਕਰਦਾ ਹੈ, ਕਿੰਨੀ ਰਿਸਪੈਕਟ ਕਰਦਾ ਹੈ। ਮਹਾਰਾਜ ਫਿਰ ਪਤਾ ਕੀ ਕਹਿੰਦੇ ਆ? ਕਹਿੰਦੇ ਅਸੀਂ ਇੱਕ ਵਾਰੀ ਉਗਰਾ ਖਾ ਕੇ 8 ਪਹਿਰ ਕੁਛ ਨਹੀਂ ਖਾਂਦੇ। 8 ਪਹਿਰ ਕਿੰਨੇ ਹੁੰਦੇ ਆ ਜੀ? 24 ਘੰਟੇ ਕੁਝ ਨਹੀਂ ਛਕਦੇ ਮਰਦ। ਬਾਦਸ਼ਾਹ ਨੇ ਕਿਉਂ ਪੁੱਛਿਆ? ਵੀ ਸੱਚੇ ਪਾਤਸ਼ਾਹ ਦੀ ਉਮਰ ਇੰਨੀ ਵਡੇਰੀ ਹੈ, ਚਿਹਰੇ ਤੇ ਜਲਾਲ ਹੈ, ਚਿਹਰੇ ਤੇ ਰੌਣਕ ਹੈ, ਬੁਢਾਪਾ ਕਿਤੇ ਨਜ਼ਰ ਵੀ ਨਹੀਂ ਆਉਂਦਾ। ਖੋਸਾ ਦਾ ਨਾਮ ਇੰਨੀ ਚੜ੍ਹਦੀ ਕਲਾ ਵਿੱਚ, ਮੱਥੇ ਦੇ ਉੱਤੇ ਚਮਕ ਬੜੀ ਹੈ। ਇਹ ਬੰਦਗੀ ਦਾ ਨੂਰ ਆ, ਤੇ ਘੱਟ ਛਕੇ ਭੋਜਨ ਦਾ 60 ਸਾਲ ਤੋਂ ਬਾਅਦ ਜਿੰਨਾ ਘੱਟ ਖਾਣਾ ਖਾਓਗੇ, ਜਿੰਨੀ ਭੁੱਖ ਰੱਖ ਕੇ ਖਾਓਗੇ, ਲੰਬੀ ਉਮਰ ਭੋਗੋਗੇ, ਤੰਦਰੁਸਤ ਰਹੋਗੇ। ਤੇ ਜੇ ਤੁਸੀਂ ਇਸੇ ਭੁਲੇਖੇ 'ਚ ਫਿਰੋਗੇ ਨਾ ਵੀ ਆਹ ਵੀ ਖਾ ਲਿਆ, ਉਹ ਵੀ ਖਾ ਲਿਆ, ਮਲਟੀ ਵਿਟਾਮਿਨ ਲੈ ਲਿਆ, ਫਲਾਣਾ ਲੈ ਲਿਆ, ਮਾਫ ਕਰਿਓ, ਕਿਡਨੀਆਂ ਦਾ ਫਿਲਟਰ ਕਦੋਂ ਤੱਕ ਕੰਮ ਕਰੂਗਾ? ਤੁਸੀਂ ਆਪਣੇ ਆਪ ਨੂੰ ਜਵਾਨ ਕਰ ਰਹੇ ਹੋ, ਉਹਨਾਂ ਨੂੰ ਬਰਬਾਦ ਕਰਨ ਲੱਗੇ ਹੋਏ ਹੋ। ਸੋਚਦੇ ਨਹੀਂ ਨਾ, ਭੱਜੇ ਫਿਰਦੇ ਆ ਜਵਾਨ ਹੋ ਜਾ, ਕਿਸੇ ਨੂੰ ਬੁੱਢਾ ਨਾ ਲੱਗ। ਦੇਖੋ, ਜਦੋਂ ਸਰੀਰ ਢਲ ਜਾਂਦਾ ਨਾ, ਫਿਰ ਇਹਦੇ ਤੇ ਕੋਈ ਲਿਪਾ ਪੋਚੀ ਕੰਮ ਨਹੀਂ ਕਰਦੀ। ਤੇ ਜਿਹੜੇ ਬੰਦਗੀ ਵਾਲੇ ਹੁੰਦੇ ਆ, ਉਹ ਢਲੇ ਹੋਏ ਸਰੀਰ ਵਿੱਚ ਵੀ ਜਵਾਨ ਹੁੰਦੇ, ਨਵੇਂ ਤਰੋਏ, ਚੜ੍ਹਦੀ ਕਲਾ। ਬਾਦਸ਼ਾਹ ਸਤਿਗੁਰਾਂ ਨੂੰ ਪੁੱਛਦਾ ਹੈ, ਕਹਿੰਦਾ ਮਹਾਰਾਜ ਕੀ ਇਸ ਭੋਜਨ ਦੀ ਇੱਕ ਗਰਾਹੀ ਮੈਨੂੰ ਮਿਲ ਸਕਦੀ ਹੈ? ਮੈਨੂੰ ਬਖਸ਼ ਸਕਦੇ ਹੋ? ਗੁਰੂ ਸਾਹਿਬ ਕਹਿੰਦੇ ਰਾਜਨ, ਖਾਣਾ ਬਹੁਤ ਔਖਾ ਹੈ, ਕਿਉਂਕਿ ਇਹ ਭੋਜਨ ਸਵਾਦਾਂ ਲਈ ਨਹੀਂ ਖਾ ਰਹੇ, ਸਰੀਰ ਲਈ ਖਾ ਰਹੇ ਆ। ਆਖੋ ਸਤਿਨਾਮ। ਅੱਜ ਜਿੰਨੇ ਭੋਜਨ ਅਸੀਂ ਖਾ ਰਹੇ ਆ, ਆਹ ਗਲ ਤੋਂ ਉੱਤੇ ਉੱਤੇ ਸਵਾਦ ਆ, ਥੱਲੇ ਕਦੇ ਸਵਾਦ ਆਇਆ? ਅੰਦਰ ਤੇ ਘਾੜਾ ਮਿਲ ਗਿਆ ਸਾਨੂੰ। ਜਿੰਨਾ ਮਰਜੀ ਸਵਾਦ ਖਾ ਲਾ, ਜਿੰਨਾ ਮਰਜੀ ਮਹਿੰਗਾ ਖਾ ਲਾ, ਜੋ ਮਰਜੀ ਖਾ ਲਾ, ਅੰਦਰ ਜਾ ਕੇ ਵੇਖੋ ਕੀ ਬਣਦਾ ਹੈ, ਖਲਾਰਾ ਹੀ ਪਿਆ ਹੋਇਆ। ਰੱਬ ਦੇ ਪਿਆਰੇ ਉਸ ਸਵਾਦਾਂ ਤੋਂ ਉੱਚੇ ਉੱਠ ਜਾਂਦੇ, ਬੰਦਗੀ ਨਾਲ ਜੁੜਦੇ ਆ, ਤੇ ਫਿਰ ਉਹਨਾਂ ਨੂੰ ਨਾਮ ਦਾ ਰਸ ਆਉਂਦਾ, ਤੇ ਉਹ ਭੋਜਨ ਵਿੱਚ ਵੀ ਸਵਾਦ ਬੜਾ। ਸਮਾਂ ਸਮਾਪਤ ਹੈ, ਜਿਵੇਂ ਅਕਬਰ ਬਾਦਸ਼ਾਹ ਗੁਰੂ ਸਾਹਿਬ ਨਾਲ ਬਚਨ ਬਲਾਸ ਹੋਰ ਕਰੇਗਾ।
ਕੀ ਹੋਣਾ ਹੈ, ਸਾਰੇ ਚੋਰ ਪਾਤਸ਼ਾਹ ਦੀ ਕਿਰਪਾ ਨਾਲ ਆਉਣਗੇ। ਕੱਲ ਆਨੰਦ ਮਾਣਾਂਗੇ। ਵਾਹਿਗੁਰੂ ਵਾਹਿਗੁਰੂ।